जसली देख रहे हो तुसीं, मैं के पी सिंह टू द पॉइंट तुहाडा सब का स्वागत करता। अयोध्या दे विच बहुत वड्डा समागम होया ते समागम की गूंज है जिहड़ी देश तो विदेश तक सुनाई दित्ती। इस दे विचाले सियासत भी बहुत सारी भड़की। प्राण प्रतिष्ठा का यह सारा समारोह सीगा, 84 सैकेंड जिहड़ा शुभ मुहूर्त दस्या गया सीगा, उस तो लैके उस तो पहला ते उस तो बाद तक सियासत पूरी तरह तपी हुई है। तो सियासत यह कहती पी है कि 2024 ध्यान में रखते हुए ये सब कुछ किया जा रहा है। जिहड़ी विरोधी धिरां हैगियां वो दूरी बना के भी इस पूरे समारोह के विचाले नज़र आती पई है, वो किहड़े चश्मे राही नज़र आती पई है, इस समझने की कोशिश करांगे। तो सवाल वड्डा ही पुछांगे कि 22-24 का एजेंडा। पांच तस्वीरां तुहानूं दिखा रहे हैं, पांच तस्वीरां तो तुहानूं सारा कुछ समझ आ जाऊगा। NDA की हाजरी, जिहड़े NDA दे घटक दल है, जां केंद्र विच वजीर ने, जां चीफ मिनिस्टर ने, जां किते मंत्री ने, उन्हां सारां दी हाजरी है, मंदरां च दिखी है। तस्वीरां तुसीं देख सकते हो, चाहे वह अयोध्या विच होवे ते चाहे दिल्ली दे मंदर होण ते चाहे वह किसी होर सूबे दे मंदर होण, ये तस्वीरां तुसीं देख रहे हो। दूजी तस्वीर है इंडिया की दूरी, इंडिया दूरी बना के भी नेड़े नज़र आया। राहुल गांधी ने रोकया गया, राहुल गांधी ने भी बड़े सवाल चुके, तो इस विचाले ममता बैनर्जी की एक रैली हुई है, तो वो रैली कहिंदे है इस नाल कोई उनका लेना देना नहीं गा, पर रैली 22 तरीक नूं ही क्यों की गई। पंजाब विच शशोपंज वाली सियासत नज़र आई, वैसे कहिंदे असी दूर है तो पर सारे समागमां विच शिरकत करते हुए नज़र आए, चाहे वह कांग्रेस के सूबा प्रधान होण ते चाहे वह श्रोमणी अकाली दल के प्रधान होण, तो जिन्होंने बयान भी बहुत दिते है मौजूदा जी सूबा सरकार तो वजीर आ जोड़े वो भी मंदिरों च नज़र आए, तो उन्होंने किस तरीके सब कुछ देखा वो भी असं उनते चर्चा करेंगे। दुनिया चर्चा हुई है, अयोध्या तो अमरीका तक है जोड़े वो जय श्री राम के नारे गूंजे है, तो उस विचाले पार्लीमेंट भी ये तस्वीर सानू दिखाई दी हैं। तो अयोध्या प्राण प्रतिष्ठा दस्वीर तुम सारे ने देखी, वीडी तस्वीर सब तो उ है प्राण प्रतिष्ठा की 22 तरीक ने 24 की गिनती दे विच किन्ना योगदान पाया जां योगदान पाएगी ये तरीक, इस ते गलबात करांगे। वड्डा सवाल असीं इह पुछां कि प्राण प्रतिष्ठा की 22 तरीक ने 24 की सियासी गिनती किन्नी बदली, इस सवाल ते चर्चा होगी। पैनल साडे नाल तारुफ करा रहे हैं, तो उस तो बाद डिबेट ओपन हो जाएगी। प्रोफेसर जगरूप सिंह सेखो, बहुत लंबा तजर्बा इन्हां दा, मैं ज़्यादा कुछ नहीं बोलूँगा, पोलिटिकल एनालिस्ट ने प्रोफेसर जगरूप सिंह सेखो नूं तुसीं अक्सर सुणदे हो। सेखो साहब तुहाडा बहुत स्वागत है। गुरतेज सिंह IAS सिख बुद्धिजीवी ने, बड़िया इन्होंने किताबा भी लिखिया ने, तो घट गिनती के उत्ते जदों कोई गलबात होंगी उदो प्रेस का होना जरूरी है, तो गुरतेज सिंह IAS का भी होना जरूरी है, सिख स्कॉलर ने, सब बहुत स्वागत है तुहाडा। प्रोफेसर रौनकी राम पोलिटिकल एनालिस्ट ने, प्रोफेसर रौनकी राम भी इस सियासत को बहुत नेड़े देखते पे आ, पर यह धर्म के मुद्दे से सियासत हो रही है, प्रोफेसर रौनकी राम समझने की कोशिश करेंगे पोलिटिकल एनालिस्ट ने। प्रोफेसर रौनकी राम तुहाडा बहुत स्वागत है। प्रोफेसर मनजीत सिंह ए पोलिटिकल एनालिस्ट ने, प्रोफेसर मनजीत सिंह सोशियोलॉजी की नज़र नाल भी इस मुद्दे को देखते पे, धर्म के मुद्दे नाल भी देखते पे है, तो सियासी मुद्दे के जरिए भी इसमें देखते पे। प्रोफेसर मनजीत सिंह तुहाडा बहुत स्वागत है सर। प्रोफेसर जगरूप सिंह सेखो कहिंदे धर्म के नाते सियासत नहीं होनी चाहिए, प्रोफेसर जगरूप सिंह सेखो, पर जो तुहाडी दलील आउंदी है सर सामने, तुसीं कहिंदे धर्म के नाते ही सियासत होंदी है तो होंदी आऊगी। प्रोफेसर जगरूप सिंह सेखो, राम मंदिर नूं असीं राजनीति तों पासे रख के देख सकते हैं सर? मैनू नहीं लगता कि यह जो राजनीति तो लंबे रखने वाला तो सवाल ही नहीं रह गया, जिस निजाम च असीं रह रहे हाँ उत्थे तो सारा कुछ राम दे आले दुआले घूमदा, राजे राम दे आले दुआले नालों जिहड़ा हैगा सीगा कि मैनू लगता कि मोदी दे साहब दे आले दुआले सब कुछ घूमण रहा। अज लोग कोई सवाल कर रहे सीगे कि राम मंदिर हैगा कि यह मोदी मंदिर हैगा, इदां दे सवाल लोगों ने रेज किए, अज पबलिक डिस्कोर्स दे विच गल्लां आईआं वा। पर मैं एक गल बहुत क्लीयर आ, जिन्ना क मेरा हैगा ये इलैक्टोरल तुसी चोणां दी गल करदे हो, जदों लोकां को जाया जांदा वा ते अज तक कदी भी किसी ने यह चीज़ की मंग वड्डे तौर पर नहीं की कि राम मंदिर बनूगा फिर असीं तुहानूं वोटां पावांगे, जां धर्म कदी भी जिहड़ा हैगा सीगा वो चोणां दे विच जां वोटां दे विच बहुत वड्डा मुद्दा बन के नहीं सामने आया। उहदा कारण बहुत क्लीयर आ कि जिस तरीके नाल पिछले 75 सालां जां उस तों पहलों आजादी की लड़ाई दे विच जिस तरीके नाल लोग कट्ठे होड़े होए, ठीक है धर्म के नाँ के उत्ते देश की वंड हुई उस पासे आप नहीं जाते, पर पिछले 65-70 साल दे विच जिस किस्म की मोबिलाइजेशन हुई आ वो मोबिलाइजेशन मुद्दे के उत्ते हुई आ।
ਉਹ ਮੋਬਲਾਈਜੇਸ਼ਨ ਜਿਹੜੀ ਆ ਉਹ ਬੇਰੁਜ਼ਗਾਰੀ ਦੇ ਮੁੱਦੇ ਤੇ ਹੋ ਰਹੀ ਹੈ। ਸੇਖੋ ਸਾਹਿਬ ਤੁਹਾਡੀ ਦਲੀਲ ਵਿੱਚ ਦਮ ਹੈਗਾ ਸਰ, ਮੈਂ ਉਸ ਨੂੰ ਡਰਾਈ ਨਹੀਂ ਕਰ ਰਿਹਾ। ਸੇਖੋ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਮੰਦਰ ਬਣਾਓਗੇ ਤਾਂ ਅਸੀਂ ਵੋਟਾਂ ਪਾਵਾਂਗੇ, ਸਰ ਜੇ ਲੋਕਾਂ ਨੇ ਨਹੀਂ ਕਿਹਾ, ਜੇ ਰਾਮ ਮੰਦਰ ਤੋਂ ਦੂਰੀ ਬਾਕੀ ਆਪੋਜੀਸ਼ਨ ਨੇ ਰੱਖੀ ਹੈ ਸਰ, ਫਿਰ ਮੰਦਰਾਂ 'ਚ ਕਿਉਂ ਗਏ ਸਰ? ਉਹਦੀ ਵਜ੍ਹਾ ਤਾਂ ਹੋਊਗੀ ਨਾ ਸੇਖੋ ਸਾਹਿਬ ਕੋਈ। ਨਹੀਂ ਤੁਸੀਂ ਦੇਖੋ ਜਿਸ ਧੌਂਸ ਦੇ ਨਾਲ ਇਹ ਸਾਰੀ ਸੈਲੀਬ੍ਰੇਸ਼ਨ ਹੋ ਰਹੀ ਆ, ਜਿਸ ਤਰੀਕੇ ਨਾਲ ਆਪੋਜੀਸ਼ਨ ਨੂੰ ਮਾਰਜਨਲਾਈਜ਼ ਕੀਤਾ ਜਾ ਰਿਹਾ ਹੈ, ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਮੋਨੋਪਲਾਈਜ਼ ਕੀਤਾ ਜਾ ਰਿਹਾ ਹੈ, ਜਿਸ ਤਰੀਕੇ ਨਾਲ ਇੱਕ ਵਿਚਾਰਧਾਰ ਇੱਕ ਵਿਅਕਤੀ ਜਿਹੜਾ ਹੈਗਾ ਵਾ ਉਹ ਲਾਰਜਰ ਦੈਨ ਸਾਈਜ਼ ਬਣਦਾ, ਤਾਂ ਉਹਨਾਂ ਦਾ ਜਾਣਾ ਬਣਦਾ ਹੀ ਨਹੀਂ ਉੱਥੇ ਕਿ ਉਹਨਾਂ ਜਾ ਕੇ ਉੱਥੇ ਉਹ ਲੈਜੀਟੀਮੇਸੀ ਕਰਾਉਣੀ ਸੀ ਜਿਹੜੇ ਸਰ ਦੇ ਵਿੱਚ ਕੰਮ। ਸੇਖੋ ਸਾਹਿਬ ਮੇਰਾ ਸਵਾਲ ਇਹ ਹੈ ਸਰ, ਉਹ ਉੱਥੇ ਨਹੀਂ ਗਏ ਸਰ, ਮੰਨ ਲਈ ਤੁਹਾਡੀ ਗੱਲ ਸਰ, ਉਹ ਉੱਥੇ ਨਹੀਂ ਗਏ ਵੱਡੇ ਸਮਾਗਮ ਵਿੱਚ, ਪਰ ਜਿਹੜੇ ਇੱਥੇ ਸਮਾਗਮ ਸੀਗੇ ਉਹਨਾਂ ਦੇ ਆਸ ਪਾਸ ਸਰ, ਉਹਨਾਂ ਦੇ ਹਲਕਿਆਂ ਵਿੱਚ, ਉੱਥੇ ਉਹ ਸਰ ਗਏ। ਉਹਨਾਂ ਨੂੰ ਪਤਾ ਸੀਗਾ ਵੋਟ ਬੈਂਕ ਦਾ ਫਿਕਰ ਸੀ ਸਰ, ਤਾਂ ਹੀ ਗਏ ਨਾ ਸੇਖੋ ਸਾਹਿਬ, ਉਹ ਅੱਗੇ ਪਿੱਛੇ ਵੀ ਜਾ ਸਕਦੇ ਆ ਸਰ। ਨਹੀਂ ਉਹ ਤਾਂ ਆਪਾਂ ਰੋਜ਼ ਜਾਂਦੇ ਹਾਂ, ਆਪਾਂ ਗੁਰਦੁਆਰੇ 'ਚ ਵੀ ਜਾਂਦੇ ਹਾਂ, ਆਪਾਂ ਮੰਦਿਰ 'ਚ ਵੀ ਜਾਂਦੇ ਹਾਂ, ਉਸ ਤਰੀਕੇ ਨਾਲ ਜਾਂਦੇ। ਉਸ ਤਰੀਕੇ ਨਾਲ ਮੰਦਿਰ ਦੇ ਵਿੱਚ ਗੁਰਦੁਆਰੇ ਦੇ ਵਿੱਚ ਜਾਣਾ ਹੋਰ ਗੱਲ ਹੈਗੀ ਆ, ਪਰ ਜਿਸ ਤਰੀਕੇ ਨਾਲ ਸਰਕਾਰਾਂ ਦਰਬਾਰਾ ਬਣਾ ਕੇ ਧਰਮ ਦੇ ਰਾਜਨੀਤੀ ਦਾ, ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਸਾਡਾ ਬੇਸਿਕ ਸੰਵਿਧਾਨ ਹੈਗਾ, ਜਿਹੜਾ ਉਹਦਾ ਸਟਰਕਚਰ ਹੈਗਾ, ਜਿਹੜੀ ਉਹਦੀ ਰੂਹ ਹੈਗੀ ਆ, ਉਹਦੀ ਬਹੁਤ ਵੱਡੀ ਵਾਇਲੇਸ਼ਨ ਆ। ਕਿ ਸਰਕਾਰ ਦਰਬਾਰ ਉੱਥੇ ਪ੍ਰਾਈਵੇਟ ਤੌਰ 'ਤੇ ਗਈ ਆ, ਕਿ ਜੋ ਜਹਾਜ਼ ਜੋ ਤਾਣਾ ਬਾਣਾ ਵਰਤਿਆ ਹੈਗਾ ਵਾ ਉਹ ਸਰਕਾਰੀ ਤੌਰ 'ਤੇ ਲਿਆਂਦਾ ਗਿਆ ਜਾਂ ਉਹ ਪ੍ਰਾਈਵੇਟ ਰੱਖਿਆ ਗਿਆ ਵਾ? ਕਹਿਣ ਤੋਂ ਭਾਵ ਹੈ ਇਹ ਤਾਂ ਇੱਕ ਤਰੀਕਾ ਇਹਨਾਂ ਦੇ ਕੋਲ ਕਿ ਜਿਸ ਤਰੀਕੇ ਦੇ ਨਾਲ ਇਹ ਸਭ ਨੂੰ ਬੁਲਡੋਜ ਕਰਕੇ ਇੱਕ ਏਜੰਡੇ 'ਤੇ ਲਿਆਉਣਾ ਚਾਹੁੰਦੇ ਆ। ਕਹਿਣ ਤੋਂ ਭਾਵ ਇਹ ਹੈਗਾ ਵਾ ਕਿ ਇਹ ਇਹਨਾਂ ਦੀ ਨੀਤੀ ਦਾ ਹਿੱਸਾ ਹੈ, ਪਰ ਇਹ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਬਾਅਦ ਕੀ ਹੋਊਗਾ, ਕਿਉਂਕਿ ਅਲਟੀਮੇਟਲੀ ਜਿਹੜਾ ਵੀ ਸਾਰਾ ਇਹਨਾਂ ਦਾ ਫੋਕਸ ਸੀ, ਜ਼ੋਰ ਸੀ, ਜਾਂ ਜੋ ਮੁੱਦੇ ਅੱਜ ਤੱਕ ਤੁਸੀਂ ਦੇਖੋ ਦੇਸ਼ ਦੇ ਵਿੱਚ ਕਿੰਨੇ ਵੱਡੇ ਵੱਡੇ ਮੁੱਦੇ ਆ, ਦੇਸ਼ ਦੇ ਵਿੱਚ ਕਿੰਨੀਆਂ ਵੱਡੀਆਂ ਦੁਸ਼ਵਾਰੀਆਂ ਹੈ, ਦੇਸ਼ ਕਿਸ ਤਰੀਕੇ ਨਾਲ, ਸਾਡੇ ਗੁਆਂਢੀਆਂ ਮੁਲਕਾਂ ਦੇ ਨਾਲ ਸਾਡੇ ਰਿਲੇਸ਼ਨਸ ਖਰਾਬ ਹੋਏ ਆ, ਸਾਰਿਆਂ ਨੂੰ ਲਾਂਭੇ ਛੱਡ ਕੇ ਤੁਸੀਂ ਇੱਕ ਪਾਸੇ ਲਿਜਾ ਰਹੇ ਜੋ। ਅਪੋਜੀਸ਼ਨ ਪਾਰਟੀ, ਮੈਂ ਨਹੀਂ ਕਹਿੰਦਾ ਵੀ ਉਹ ਬਹੁਤ ਆਧਾਰਮਿਕ ਹੈ ਜਾਂ ਬਹੁਤ ਇਰੈਸ਼ਨਲ ਹੈ, ਅਪੋਜੀਸ਼ਨ ਜਾਂ ਕਾਂਗਰਸ ਪਾਰਟੀ ਦੇ ਸੌਫਟ ਹਿੰਦੂਤਵ ਨੇ ਹੀ ਅਲਟੀਮੇਟਲੀ ਜਿਹੜਾ ਹਾਰਡ ਹਿੰਦੂਤਵ ਨੂੰ ਜਿਹੜਾ ਪੈਦਾ ਕੀਤਾ। ਬੜਾ ਬੜਾ ਇੰਪੋਰਟੈਂਟ ਪੁਆਇੰਟ ਹੈ ਸਰ, ਬੜਾ ਇੰਪੋਰਟੈਂਟ ਪੁਆਇੰਟ ਹੈ ਸਰ। ਸੇਖੋ ਸਾਹਿਬ ਮੈਂ ਇੱਥੇ ਆ ਰਿਹਾ। ਵੈਸੇ ਮਨਜੀਤ ਸਿੰਘ, ਪੀਐਮ ਦੇ ਏਜੰਡੇ ਦੇ ਵਿੱਚ ਬਾਕੀ ਅਪੋਜੀਸ਼ਨ ਵੀ ਫਸ ਗਈ, ਚਾਹੇ ਉਹ ਸੌਫਟ ਹਿੰਦੂਤਵ ਦਾ ਏਜੰਡਾ ਲੈ ਕੇ ਤੁਰੀ ਹੋਵੇ ਅਤੇ ਚਾਹੇ ਕੋਈ ਹੋਰ ਏਜੰਡਾ ਹੋਵੇ। ਪ੍ਰੋਫੈਸਰ ਮਨਜੀਤ ਸਿੰਘ, ਜੋ ਜੋ ਗਰਿੱਪ ਬਣਾਇਆ ਸੀ ਪੀਐਮ ਨੇ, ਉਸ ਗਰਿੱਪ ਵਿੱਚ ਬਾਕੀ ਅਪੋਜੀਸ਼ਨ ਵੀ ਫਸ ਗਈ। ਪ੍ਰੋਫੈਸਰ ਮਨਜੀਤ ਸਿੰਘ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਕਹੂੰਗਾ ਕਿ ਸਾਡੇ ਮੁੱਖ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਹੀ ਰਹੀ ਹੈ, ਬਹੁਤ ਲੰਬੇ ਦੇਰ ਤੱਕ ਰਹੀ ਹੈ, ਅਤੇ ਉਹਦਾ ਹਾਲ ਸ਼ੁਰੂਆਤ ਤੋਂ ਹੀ ਕੀ ਸੀ, ਜਦੋਂ 22-23 ਦਸੰਬਰ ਦੀ ਰਾਤ ਨੂੰ ਜਿਹੜਾ ਰਾਮ ਲੱਲਾ ਦਾ ਜਿਹੜਾ 8-9 ਇੰਚ ਜਿਹੜੀ ਮੂਰਤੀ, ਉੱਥੇ ਵੀ ਉਹਨੂੰ ਨਾਲ ਹੀ ਰੱਖਤਾ ਗਿਆ ਕਿ ਕੋਈ ਹੋਰ ਨਾ ਇਹਦੇ ਨਾਂ 'ਤੇ ਅਲੱਗ ਮੰਦਿਰ ਬਣਾ ਲਏ, ਅੱਜ ਉਸੇ ਮੰਦਿਰ 'ਤੇ ਅਯੁੱਧਿਆ ਵਾਲੇ 'ਚ ਰੱਖ ਦਿੱਤਾ, ਤਾਂ ਉਸ ਨੂੰ ਜਦੋਂ ਰੱਖਿਆ ਗਿਆ ਤਾਂ ਨਹਿਰੂ ਜੀ ਇੰਨੇ ਨਾਰਾਜ਼ ਸੀਗੇ ਵੀ ਆਹ ਕੀ ਕਰਦੇ ਹੋ ਤੁਸੀਂ, ਕਿਸੇ ਧਰਮ ਦੇ ਨਾਲ ਉੱਥੇ ਕਿਉਂ ਖਿਲਵਾੜ ਕਰਦੇ ਹੋ, ਇਸ ਨੂੰ ਇੱਥੋਂ ਹਟਾਓ, ਇਹ ਠੀਕ ਨਹੀਂ ਹੈ, ਤੁਸੀਂ ਜ਼ਬਰਦਸਤੀ ਉੱਥੇ ਰੱਖਤਾ। ਉੱਥੋਂ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਸੀ ਉਸਨੇ ਹੱਥ ਖੜੇ ਕਰਤੇ, ਤੇ ਇਹਨਾਂ ਦੇ ਹੀ ਚੁਣੇ ਹੋਏ ਇੱਕ MLA ਨੇ ਧਮਕੀ ਦੇ ਦਿੱਤੀ, ਉਹ ਉਦੋਂ ਪੰਥ ਹੁੰਦਾ ਸੀਗਾ ਚੀਫ ਮਿਨਿਸਟਰ, ਧਮਕੀ ਇਹ ਦਿੱਤੀ ਕਿ ਜੇ ਤੁਸੀਂ ਇਹਨੂੰ ਹਟਾਓਗੇ ਇੱਥੋਂ ਤੇ ਮੈਂ ਰਿਜ਼ਾਈਨ ਕਰੂੰਗਾ। ਇਹ ਹਾਲਾਤ ਸ਼ੁਰੂ ਤੋਂ ਹੀ ਕਾਂਗਰਸ ਦੀ ਸੀਗੀ ਕਿ ਇੱਕ ਸਟ੍ਰੀਕ ਜਾਂ ਇੱਕ ਧਾਰਾ ਉਹਨਾਂ ਦੇ ਅੰਦਰ, ਧਾਰਮਿਕ ਧਾਰਾ ਲਗਾਤਾਰ ਸੀਗੀ। ਦੂਸਰੀ ਗੱਲ, ਜਦੋਂ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਸੀ, ਅੱਜ ਤੋਂ ਨਹੀਂ ਆਜ਼ਾਦੀ ਵੇਲੇ ਤੋਂ, ਨਹਿਰੂ ਵੇਲੇ ਤੋਂ ਪਤਾ ਸੀ ਵੀ ਇਹ ਇੱਕ ਏਜੰਡਾ ਲਗਾਤਾਰ ਹਿੰਦੂਤਵਾ ਦਾ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ ਹੈ, ਵੀਰ ਸਵਾਰਕਰ ਤੋਂ ਲੈ ਕੇ ਆਨਵਰਡ ਜਦੋਂ ਇਹ ਚੱਲ ਰਿਹਾ ਹੈ, ਤਾਂ ਫਿਰ ਉਹਦਾ ਇਹਨਾਂ ਨੇ ਇੰਤਜ਼ਾਮ ਸੈਕੂਲਰ ਮੂਵਮੈਂਟ ਜਿਹੜੀ ਹੈ ਜਾਂ ਸੈਂਟਰ ਲੈਫਟ ਵੱਲ ਜਾਂ ਕੋਈ ਸਮਾਜ ਸੇਵੀ ਟਾਈਪ ਜਿਹੜੀ ਸੋਸ਼ਲ ਵੈਲਫੇਅਰ ਸਟੇਟ ਦਾ ਸੀ ਮੁੱਦੇ, ਉਹਨੂੰ ਮਜ਼ਬੂਤ ਕਰਨ 'ਚ ਕੀ ਕੀਤਾ? ਕੁਛ ਨਹੀਂ ਕੀਤਾ, ਸਗੋਂ ਰੱਥ ਯਾਤਰਾ ਹੋਈ, ਹੋਰ ਹੋਈ, ਇੱਕ ਤੋਂ ਬਾਅਦ ਇੱਕ ਤੋਂ ਬਾਅਦ ਲਗਾਤਾਰ ਸਰੰਡਰ ਕਰੀ ਗਏ। ਅਤੇ ਅੱਜ ਵੀ ਜਿਹੜਾ ਜਾਣਾ ਪਿਆ ਆ ਰਾਹੁਲ ਗਾਂਧੀ ਨੂੰ ਮੰਦਿਰ ਦੇ ਵਿੱਚ, ਉਹ ਗੱਲ ਅਲੱਗ ਆ ਕਿ ਉਹਨਾਂ ਨੇ ਆਸਾਮ ਦੇ ਵਿੱਚ ਉਹਨੂੰ ਜਾਣ ਨਹੀਂ ਦਿੱਤਾ, ਕਹਿੰਦੇ ਕਿ ਅਸੀਂ ਕੋਈ ਪੈਰਲਲ ਨਹੀਂ ਖੜਾ ਕਰਨਾ ਚਾਹੁੰਦੇ ਅਯੁੱਧਿਆ ਦੇ ਮੰਦਿਰ ਦੇ, ਅਤੇ ਤੁਸੀਂ ਉੱਥੇ ਨਹੀਂ ਆ, ਉੱਥੇ ਸਾਡਾ ਪ੍ਰੋਗਰਾਮ ਆ, ਉਹ ਤੁਸੀਂ ਦੁਪਹਿਰੋਂ ਬਾਅਦ ਆਇਓ, ਜਦਕਿ ਪਹਿਲਾਂ ਇਜਾਜ਼ਤ ਦਿੱਤੀ ਸੀ, ਪੋਲੀਟੀਕਲ ਇੰਟਰਵੈਂਸ਼ਨ ਕਰਕੇ ਨਹੀਂ ਜਾਣ ਦਿੱਤੀ, ਉਹਨਾਂ ਦੀਆਂ ਕਾਰਵਾਂ ਦੇ ਉੱਤੇ ਪੱਥਰ ਪੁੱਥਰ ਮਾਰੇ ਆ, ਹੋਰ ਕਈ ਕੁਛ ਉੱਥੇ ਹੋਇਆ ਆ, ਉਹ ਗੱਲ ਅਲੱਗ। ਪਰ ਇਹ ਗੱਲ ਤੁਸੀਂ ਠੀਕ ਕਹਿ ਰਹੇ ਆ ਕਿ ਜਿੰਨਾ ਮਰਜ਼ੀ ਸੇਖੋ ਸਾਹਿਬ ਕਹੀ ਜਾਣ, ਅਸੀਂ ਆਪਣੇ ਤੌਰ 'ਤੇ ਜੋ ਮਰਜ਼ੀ ਕਹੀ ਜਾਈਏ, ਉਹਨਾਂ ਦਾ ਇੱਕ ਸੈੱਟ ਏਜੰਡਾ ਸੀ, ਉਹ ਏਜੰਡੇ ਨੂੰ ਲਗਾਤਾਰ ਪਿਛਲੇ 10 ਸਾਲਾਂ ਦਾ
तोर रहे हैं और वो चो कामयाब है। साढ़े को काउंटर करेंट काउंटर एजेंडा देश दियां विरोधी पार्टियां कोल ना मजबूत होण करके वो विचे घुस जांदे विचे जे सरेंडर कर जांदे आ। सुखबीर बाद मैं लास्ट गल सुखबीर बादल हुणी जोशी दे नाल चले गए मंदिर दे विच आ। बाकी तुसीं देखिया ही सीगा कांग्रेस दे प्रधान दीवे मंडदे फिरदे सी घरों घरी। चलो एक छोटा ब्रेक लूंगा, ब्रेक वापस आवांगे, बहुत सारे सवाल है। 22 ही 24 का एजेंडा वड्डा सवाल यही, वापस आ रहे। मुड़ तो तुहाडा स्वागत, वड्डा सवाल तुहाडे सामने पिया, प्राण प्रतिष्ठा की 22 तरीक ने 24 की सियासी गिनती मिनती किन्नी बदली। प्रोफेसर रौनकी राम, एक पासे अपोजिशन है जिहड़ी पीएम मोदी की भगती ते शक करती है, दूजे पासे उस भगती के पिछे सर पिछे पिछे मंदिरां च भी जाती है। प्रोफेसर रौनकी राम, इहदी वजह देखो, एक सवाल जिहड़ा तुहाडा बहुत ही इंपोर्टेंट है, इहदे बारे पहला थोड़ा जिहा इतिहासक तौर दे उत्ते इहदे बारे नूं गल पूरी है। हालात इस तरह के इस तरह के बने ने अपोजिशन पार्टीज के, ये एक पार्टी जिम्मेवार नहीं हैगी और ये इकला कांग्रेस का भी जिम्मेवार होना मतलब इंडिविजुअली कह सकते हैं कि उन्ना इकली तौर पर नहीं है। हालात ये है कि इनू समझने वास्ते ये बड़ा इंट्रस्टिंग होर मुद्दा है। ये बारे एक विचार तो है ना कि जदों आजादी की लड़ाई लड़ी जा रही थी उदों ही सोचा जा रहा है कि किस तरह की भारत को आजादी जी आएगी और भारत बनेगा। वो बड़ी चंगी गल सी कि उदों साडे पास जवाहर लाल नहरू एक्सट्रीम, दूसरे पासे वीर सावरकर दूसरी स्ट्रीम, तीसरे पासे अरबिंदो घोष एक होर स्ट्रीम और एक साडे पास वो स्ट्रीम जिन्होंने शुरू की मूवमेंट गदराइट मूवमेंट वो गदरी बाबियों की सारी। उसका विचार से कि एक भारत ऐसा बने जिस भारत के एक राजनीतिक तौर के उत्ते प्रभु सत्ता जी लोगों की है लोगों को रहे। लेकिन हालात ये बने कि धर्म लैके एक सरीला की बहुत अच्छी बुक हैगी है, उन्हें दसिया कि पार्टीशन का कारण उस वक्त जी विश्व युद्ध तो बाद जो हालात बने वह भी सके, वह खिता नहीं चाहते सी पाकिस्तान तुल दी गई कुछ भी दिता गया छुरी बनी। ये उस वक्त की गल है जो मुहम्मद इकबाल ने कहा सगा कि जिहड़ा राम है वह इमामे हिंद बन जा रहा, जिहड़ा कि अज इमामे हिंद भी जो अज भानू प्रताप मेहता ने भी अपने आर्टिकल च किया कि वह इमामे हिंद बनाया जा रहा। उन्हें भी किया है कि देखो अज के जे इस एपीसोड तो यह नहीं कि साडा सैकुलर स्टेट सीजस टू एग्जिस्ट, क्वेश्चन यह है कि हिंदूइज्म आलसो सीजस टू बी रिलीजियस, ये पोलीटिकल बनता जा रहा। कारण की होया? कारण यह होया कि आजादी तो बाद एक बहुत बड़ा प्रोजेक्ट बनया, वह प्रोजेक्ट से रैशनल सैकुलर स्टेट का। लेकिन रैशनल सैकुलर स्टेट का सी क्योंकि उस वक्त देश की वंड टू नेशन थ्योरी हुई सी, जिहड़ा इस पासे साडा भारत सीगा उहदे जिहड़ी लोगों की मोबिलाइजेशन होनी सी वह सिर्फ सैकुलर वैल्यू से होनी सी ना, लेकिन होया कि जिहड़ियां मतलब अलग अलग तरह दियां मिनोरिटी सी, चाहे कोई भी मिनोरिटी सी, उन्होंने जिहड़ा मेन मुद्दा रहा हुण तक वह धर्म से रहा। विचारधारावां नूं बराबर आके पहुंच दोगे तो हुण लग रहा है कि जिहड़ा सैकुलर तो पहला ही टूआ लगा सी हुण जिहड़ा तुहाडा धर्म सीगा ओह रिलीजियस ना होके पोलीटिकल बन गया। चलो ठीक, गुरतेज सिंह जी, गुरतेज सिंह सर जदों घट गिनतियां दी गल हुंदी है सर, गुरतेज सिंह जी तुसीं बहुत बेबाकी नाल अपनी राय दिंदे हो। गुरतेज सिंह जी, जिहड़ा मुस्लिम भाईचारे ने फैसला लेना सी सारे नूं पता सर, ईसाई भाईचारे ने जो करना सी सब नूं पता सर, जो सिंह साहिबाना ने फैसला लिया है जां एसजीपीसी ने फैसला लिया है वह सही फैसला है गुरतेज सिंह जी? इतों तक तो सही फैसला है कि उन्होंने जाके शमूलियत नहीं की थी। ते बाकी जेड़ा इन्हां दे मन दे विच दुविधा है कि इस नूं छड्ड देना चाहिए, इस मुल्क नूं एक तां रखिया जा सकता है जे सैकुलर लीहां दे उत्ते चले।
इस मुल्क दे विच इस मुल्क दे वास्ते असीं बहुत कुरबानियां कीतियां ने, इस नूं जे इस तरह स्लाइड करदे आ धर्म वल सानूं रोकना चाहीदा है और कम से कम आवाज उठानी चाहीदी, असीं रुकण जोगे तां है नहीं। लेकिन यह गल जी रौनकी राम जी कह रहे हैं कि जी ये पहला तो पहला तो प्रोफेसर मनजीत सिंह ने भी कहा कि पहला सैकुलर सी, मैनू यह लगता है कि यह कदे भी सैकुलर नहीं सी। जी महात्मा गांधी मोहनदास करमचंद गांधी की गल करते हैं आप, उन्होंने जेडे वह प्रवचन हैं गे जे प्रार्थना सभावान करते सन, इन्होंने हूँ किताबा भी सारिया छप चुकी, कई सारे वॉल्यूम्स दे विच सारे कंप्लीट वर्क छप चुके हैं। जे तुसी उन्हां नूं देखो तो उहदे विच कम्यूनलिज्म तो इलावा और हिंदू धर्म की प्रभु सत्ता स्थापित करन तो इलावा कोई भी चीज नहीं थानू दिसदी। और नहरू जिसनों कहिंदे ने कि जी सैकुलर सीगा, सिखां ने पंजाबी सूबे की मंग की, उसका सब तो पहला रिएक्शन यह सी 1950-51 दे विच कि जी ये जिहड़ा तुसी, हालांकि जी मंग सी 1920 तो कांग्रेस पार्टी नागपुर सैशन तो इन्होंने कहना शुरू किया कि असी जो देश आजाद हो गया तो असी बोलियां के आधार उत्ते सूबे बनावांगे, जो उन्होंने मंग की इसकी कॉन्स्टिट्यूएंट असैम्बली दे विच, तो नहरू का कहना सी कि यह एक होर पाकिस्तान बन जा रहा, मैं कदे बर्दाश्त नहीं करांगा, पंजाबी सूबा बन गया तुसी दसो किन्ना क पाकिस्तान है ये। ਤਾਂ ਇਹ ਜਿਹੜੀ ਇਹਨਾਂ ਦੀ ਇੱਕ ਭਾਵਨਾ ਸੀ, ਇਹ ਜਿਹੜਾ ਮੁਲਕ ਸੀਗਾ, ਇਹ ਜਿਹੜੇ ਏਨਸ਼ੀਅੰਟ ਹਿੰਦੂ ਲਿਟਰੇਚਰ ਹੈ ਔਰ ਜੋ ਇਸਦਾ ਇਸ ਸ਼ੂਦਰਾਂ ਦੇ ਬਾਰੇ ਜੋ ਇਹਦਾ ਨਜ਼ਰੀਆ ਇਤਿਹਾਸ ਹੈਗਾ, ਇਸ ਦੇ ਉੱਤੇ ਇਹ ਮੁਲਕ ਇੱਕ ਨਹੀਂ ਰਹਿ ਸਕਦਾ। ਇਸ ਕਰਕੇ ਇਹਨਾਂ ਨੇ ਸੈਕੂਲਰਿਜ਼ਮ ਦਾ ਇੱਕ ਬੁਰਕਾ ਉਸ ਵੇਲੇ ਪਾ ਲਿਆ ਸੀ, ਵੈਸੇ ਲੋਕ ਲਾਜ ਵੀ ਸੀ, ਲੋਕ ਕੀ ਕਹਿੰਦੇ ਕਿ 1000 ਸਾਲ ਬਾਅਦ ਇਹ ਆਜ਼ਾਦ ਹੋਏ ਤੇ ਦੇਖੋ ਕਿਸ ਤਰ੍ਹਾਂ ਦੇ ਖੇ ਖਿਲਾਰ ਰਹੇ ਹੈ। ਇਸ ਕਰਕੇ ਇਹਨਾਂ ਨੇ ਸੈਕੂਲਰਿਜ਼ਮ ਦਾ ਬੁਰਕਾ ਪਾ ਲਿਆ, ਲੇਕਿਨ ਉਹ ਬੁਰਕਾ ਹੀ ਸੀ। ਇਹਨਾਂ ਨੇ ਕਦੇ ਵੀ ਇੱਕ ਨਾ ਨਹਿਰੂ ਨੇ ਸੌਫਟ ਹਿੰਦੂ ਤਾਂ ਕਹਿ ਲਓ, ਇਹਨਾਂ ਨੇ ਕਦੇ ਵੀ ਸੈਕੂਲਰਿਜ਼ਮ ਦੀ ਗੱਲ ਨਹੀਂ ਕੀਤੀ ਤੇ ਨਾ ਹੀ ਇਹਨਾਂ ਦੇ ਮਨ ਦੇ ਵਿੱਚ ਹੈ ਸੈਕੂਲਰਿਜ਼ਮ। ਇਹ ਤਾਂ ਜਿਹੜੇ ਇਹਨਾਂ ਦਾ ਮਨ ਤਾਂ ਜਿਹੜਾ ਹੈਗਾ ਭੱਜ ਕੇ ਬੁੱਤਖਾਨੇ 'ਚ ਵੜਦਾ ਹੈ ਤੇ ਜ਼ਾਹਰ ਜਿਸਮ ਨਮਾਜ਼ੀ, ਇਹ ਇਹਨਾਂ ਦੀ ਹਾਲਤ ਹੈ। ਜਿੰਨੀ ਦੇਰ ਤੱਕ ਇਸ ਦੁਬਿਧਾ ਦੇ ਵਿੱਚੋਂ ਇਹ ਨਿਕਲਣਗੇ ਨਹੀਂ, ਦੇਖੋ ਇਹ ਸ਼ੁੱਧ ਆਪਣੇ ਜਿਹਨਾਂ ਨੂੰ ਕਹਿੰਦੇ ਨੇ 80% ਹਨਗੇ ਜਿਹਨਾਂ ਦੇ ਵਿੱਚ ਅਸੀਂ ਲੋਕ ਸਾਰੇ ਆ ਜਾਂਦੇ ਹਾਂ, ਇਹਨਾਂ 80% ਲੋਕਾਂ ਦੇ ਉੱਤੇ ਇੱਕ ਬ੍ਰਾਹਮਣਵਾਦੀ ਰਾਜ ਜੇ ਸਥਾਪਿਤ ਕਰਨਗੇ ਇਹ, ਕਿਉਂਕਿ ਹੋਰ ਤਾਂ ਕੋਈ ਫਰਕ ਨਹੀਂ, ਕੌਨਸਟੀਟਿਊਸ਼ਨ ਤਾਂ ਹੈਗੀ ਔਰ ਤਕਰੀਬਨ ਹਿੰਦੂਆਂ ਦਾ ਹੀ ਰਾਜ ਹੈ ਕਿਉਂਕਿ ਉਹ ਮੈਜੋਰਿਟੀ ਦੇ ਵਿੱਚ ਹਨਗੇ, ਤੇ ਜੇ ਇਹ ਬ੍ਰਾਹਮਣ ਰਾਜ ਸਥਾਪਿਤ ਕਰਨਗੇ ਤਾਂ ਉਸ ਦੇ ਵਿੱਚ ਬੜੀਆਂ ਦੁਸ਼ਵਾਰੀਆਂ ਆਉਣਗੀਆਂ। ਸਰ ਤੁਸੀਂ ਰਾਮ ਰਾਜ ਕਿਸੇ ਨੇ ਦੇਖਿਆ ਰਾਮ ਰਾਜ ਨਹੀਂ ਕਹਿਣਾ ਚਾਹੁੰਦੇ ਸਰ? ਨਹੀਂ, ਰਾਮ ਰਾਜ ਕਿਹੜੇ ਰਾਮ ਦਾ ਰਾਜ ਹੈ? ਜੇ ਤਾਂ ਜਿਹੜਾ ਕਣ ਕਣ ਦੇ ਵਿੱਚ ਵਸਿਆ ਹੋਇਆ ਰਾਮ ਹੈ ਉਸ ਦਾ ਰਾਜ ਹੈ ਤਾਂ ਫੇਰ ਤਾਂ ਸਾਰੇ ਬਰਾਬਰ ਹਨਗੇ, ਕੋਈ ਫਰਕ ਨਹੀਂ। ਤੇ ਜੇ ਕੋਈ ਦਸ਼ਰਥ ਪੁੱਤਰ ਰਾਮ ਦਾ ਰਾਜ ਇਹ ਸਥਾਪਿਤ ਕਰਨਾ ਚਾਹੁੰਦੇ ਨੇ ਤਾਂ ਉਹਦੇ ਵਿੱਚ ਫਿਰ ਸ਼ੰਭੂਕ ਦੀਆਂ ਉਹਦੇ ਵਿੱਚ ਗੁਰਤੇਜ ਸਰ ਬਹੁਤ ਕੁਛ ਲਿਖਿਆ ਗੁਰਤੇਜ ਜੀ, ਪੰਜਾਬ ਹਮੇਸ਼ਾ ਸੈਕੂਲਰ ਦਾ ਮਰੀਜ਼ ਰਿਹਾ, ਪੰਜਾਬ 'ਚ ਜਿਹੜੀ ਤਸਵੀਰ ਅੱਜ ਨਿਕਲ ਕੇ ਆਈ ਉਹ ਸੈਕੂਲਰ ਦੀ ਤਸਵੀਰ ਤੁਹਾਨੂੰ ਲੱਗੀ ਕਿ ਨਹੀਂ? ਦੇਖੋ ਪੰਜਾਬ ਦੇ ਵਿੱਚ ਇਸ ਵੇਲੇ ਕੋਈ ਪੋਲੀਟੀਕਲ ਲੀਡਰ ਹੈ ਨਹੀਂ, ਜਿਹੜੇ ਜਿੰਨੇ ਵੀ ਲੀਡਰ ਹਨਗੇ ਉਹ ਛੋਟੇ ਮੋਟੇ ਵਿਚਾਰੇ, ਇੱਕ ਜਿਵੇਂ ਉਹ ਜਿਸ ਵੇਲੇ ਕੋਈ ਆਪਾਂ ਸ਼ਤਰੰਜ ਖੇਡਦੇ ਹੋਈਏ ਕੋਈ ਠੀਕਰੀ ਕੋਈ ਉਹ ਮੋਹਰਾ ਡਿੱਗ ਜਾਏ ਤੇ ਉਹੀ ਥਾਂ ਦੇ ਉੱਤੇ ਕੋਈ ਠੀਕਰੀ ਰੱਖ ਲਈ ਦੀ ਹੈ, ਖਾਸ ਤੌਰ ਤੇ ਸਿੱਖਾਂ ਦੇ ਵਿੱਚ ਇਸ ਵੇਲੇ ਅਕਾਲੀ ਦਲ ਦੇ ਵਿੱਚ ਜਿਹਨੂੰ ਅਕਾਲੀ ਦਲ ਕਹਿੰਦੇ ਨੇ ਉਹਦੇ ਵਿੱਚ ਇਸ ਤਰ੍ਹਾਂ ਦੀ ਨੁਮਾਇੰਦਗੀ ਹੈ ਕਿ ਇਹ ਲੀਡਰ ਕੋਈ ਹੈ ਨਹੀਂ। ਸੋ ਪੰਜਾਬ ਆਪਣਾ ਜਿਹੜਾ ਅਸਲੀ ਚਿਹਰਾ ਹੈ ਉਹ ਪੰਜਾਬ ਨੇ ਦਿਖਾਇਆ ਨਹੀਂ, ਇਹ ਆਉਣ ਵਾਲੇ ਸਮਿਆਂ ਦੇ ਵਿੱਚ ਆਏਗਾ। ਦੇਖੋ ਇਹ ਜਿਹੜਾ ਦੂਸਰਾ ਪੱਖ ਮੈਂ ਅਰਜ਼ ਕਰਨ ਲੱਗਿਆ ਸੀ ਉਹ ਇਹ ਹੈਗਾ ਕਿ ਸਾਰੇ ਇਸ ਹਿੰਦੁਸਤਾਨ ਦੇ ਵਿੱਚ ਰਾਮ ਦੇ ਭਗਤ ਨਹੀਂ ਹਨਗੇ, ਇੱਥੇ ਕ੍ਰਿਸ਼ਨ ਦੇ ਭਗਤ ਵੀ ਹਨਗੇ। ਤੁਸੀਂ ਤੁਲਸੀਦਾਸ ਨੂੰ ਲੈ ਲਓ, ਤੁਲਸੀਦਾਸ ਜੀ ਇੱਕ ਵਾਰੀ ਵਰਿੰਦਾਵਨ ਆਏ, ਉੱਥੇ ਉਹਨਾਂ ਨੇ ਜਾ ਕੇ ਧਿਆਨ ਧਰਿਆ ਸਵੇਰੇ ਜਿਵੇਂ ਕਰਦੇ ਹੁੰਦੇ ਸੀ ਰੋਜ਼, ਤਾਂ ਉਹਨਾਂ ਦੇ ਸਾਹਮਣੇ ਕ੍ਰਿਸ਼ਨ ਦੀ ਛਵੀ ਆ ਗਈ, ਕ੍ਰਿਸ਼ਨ ਦੀ ਮੂਰਤੀ ਆਈ, ਉਹਨਾਂ ਨੇ ਅੱਖਾਂ ਖੋਲ ਕੇ ਸਿਰ ਝਟ ਕੇ ਫਿਰ ਦੁਬਾਰੇ ਧਿਆਨ ਧਰਨ ਦੀ ਕੋਸ਼ਿਸ਼ ਕੀਤੀ, ਦੁਬਾਰੇ ਫਿਰ ਕ੍ਰਿਸ਼ਨ ਦੀ ਮੂਰਤੀ ਆ ਗਈ।
ਤਾਂ ਫਿਰ ਉਹਨਾਂ ਨੇ ਆਪਣਾ ਤੁੰਬਾ ਦੇ ਉੱਤੇ ਫੜ ਕੇ ਤੇ ਇਹ ਗੁਰਤੇਜ ਸਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸਰ ਸੁੰਦਰ ਛਵੀ ਆਪ ਕੀ ਜਿਹੜੀ ਸੁੰਦਰ ਛਵੀ ਆਪ ਕੀ ਭਲੇ ਦਰਸ਼ਨ ਦੀ ਹੈ ਨਾਥ ਮੇਰਾ ਮਸਤਕ ਤੌਣ ਵੇ ਜੋ ਧਨੁਸ਼ ਬਣ ਲਿਓ ਹੱਥ ਉਹ ਕਹਿੰਦਾ ਤੀਰ ਕਮਾਨ ਫੜ ਲੈ ਰਾਮ ਰਾਮ ਵਾਂਗੂ ਤਾਂ ਤਾਂ ਮੈਂ ਮੱਥਾ ਟੇਕੂੰਗਾ ਇਸ ਤਰ੍ਹਾਂ ਦੇ ਕੰਟਰਡਿਕਸ਼ਨ ਇੱਥੇ ਬਹੁਤ ਸਾਰੇ ਆਉਣਗੇ ਚਲੋ ਮੈਂ ਆ ਰਿਹਾ ਸਰ ਵਾਪਸ ਆ ਰਿਹਾ ਤੁਸੀਂ ਜਿੰਨਾ ਕਿ ਇਹਨਾਂ ਨੂੰ ਫਾਇਦਾ ਹੋਏਗਾ ਓਨਾ ਉਸ ਤੋਂ ਵੱਧ ਨੁਕਸਾਨ ਹੋ ਜਾਏਗਾ ਚਲੋ ਮੈਂ ਆ ਰਿਹਾ ਸਰ ਵਾਪਸ ਤੁਸੀਂ ਰਾਮ ਜੀ ਦੇ ਨਾਲ ਕ੍ਰਿਸ਼ਨ ਜੀ ਦੀ ਵੀ ਗੱਲ ਕੀਤੀ ਹੈ 22-24 ਦਾ ਏਜੰਡਾ ਸਵਾਲ ਬਹੁਤ ਸਾਰੇ ਆ ਵਾਪਸ ਆ ਕੇ ਪੁੱਛੂਗਾ ਮੁੜ ਤੋਂ ਤੁਹਾਡਾ ਸਵਾਗਤ ਵੱਡਾ ਸਵਾਲ ਅਸੀਂ ਪੁੱਛ ਰਹੇ ਹਾਂ ਪ੍ਰਾਣ ਪ੍ਰਤਿਸ਼ਠਾ ਦੀ 22 ਤਰੀਕ ਨੇ 24 ਦੀ ਸਿਆਸੀ ਗਿਣਤੀ ਮਿੰਤੀ ਕਿੰਨੀ ਬਦਲੀ ਵੈਸੇ ਜਗਰੂਪ ਸਿੰਘ ਸੇਖੋ ਤੁਸੀਂ ਇਸ ਗੱਲ 'ਤੇ ਸਟਿੱਕ ਕਰ ਰਹੇ ਹੋ ਕਿ ਰਾਮ ਮੰਦਰ ਦੇ ਨਾਮ 'ਤੇ ਵੋਟਾਂ ਨਹੀਂ ਪੈਣਗੀਆਂ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਰਾਮ ਮੰਦਰ ਦੇ ਨਾਂ 'ਤੇ ਵੋਟਾਂ ਨਹੀਂ ਪੈਣਗੀਆਂ ਰਾਮ ਮੰਦਰ ਦੇ ਨਾਂ 'ਤੇ ਵੋਟਾਂ ਪੈ ਸਕਦੀਆਂ ਪਰ ਇਹਦੇ ਨਾਲੋਂ ਹੋਰ ਮੁੱਦੇ ਜਿਹੜੇ ਹੈਗੇ ਆ ਉਹ ਜ਼ਿਆਦਾ ਇੰਪੋਰਟੈਂਟ ਹੈਗੇ ਆ ਇਹ ਤਾਂ ਇਹਨਾਂ ਦਾ ਇੱਕ ਹੈਗਾ ਨਾ ਇਹਨੂੰ ਮੋਬਲਾਈਜੇਸ਼ਨ ਕਮਿਊਨਲਾਈਜ਼ ਕੀਤਾ ਜਾਵੇ ਬੇਸਿਕਲੀ ਇਹ ਜਿਹੜਾ ਸਾਰਾ ਰਾਮ ਦਾ ਜਿਹੜਾ ਜੋ ਸਾਰਾ ਇਹਨਾਂ ਨੇ ਕੀਤਾ ਹੈਗਾ ਉਹ ਅਦਰ ਕ੍ਰੀਏਟ ਕਰਨ ਦੇ ਵਿੱਚ ਆ ਉਹ ਡਿਵੀਜ਼ਨ ਕਰਨ ਦੇ ਵਿੱਚ ਆ ਔਰ ਉਹ ਡਿਵੀਜ਼ਨ ਜਿਹੜੀ ਹੈਗੀ ਆ ਉਹ ਪੋਲੀਟੀਕਲ ਮੁਫਾਦ ਵਾਸਤੇ ਹੈ ਪਰ ਇਹਦੇ ਨਾਲ ਨਾਲ ਦੂਸਰਾ ਪਾਸਾ ਇਹ ਵੀ ਹੈਗਾ ਕਿ ਜਿਸ ਡਿਵੀਜ਼ਨ ਦੀ ਇਹ ਗੱਲ ਕਰਦੇ ਆ ਜਿਸ ਹਿੰਦੂ 'ਤੇ ਵੀ ਗੱਲ ਕਰਦੇ ਆ ਕਿ ਉਹ ਹੋਮੋਜੀਨੀਅਸ ਹੈਗਾ ਜੇ ਹਿੰਦੂ ਹੋਮੋਜੀਨੀਅਸ ਹੁੰਦਾ ਤਾਂ ਫਿਰ ਕਰਨਾਟਕਾ ਵਾਲਾ ਸਨਾਤਨ ਵਾਲਾ ਨਾ ਉਹ ਗੱਲ ਪੈਂਦੀ ਜਾਂ ਇਹਦੇ ਬੇਸਿਸ ਦੇ ਉੱਤੇ ਇਹਨਾਂ ਨੂੰ ਹੋਰ ਜਿਹੜੀਆਂ ਸਟੇਟਾਂ ਦੇ ਵਿੱਚ ਸੀਗੀ ਉਸ ਤਰੀਕੇ ਨਾਲ ਪੋਲੀਟੀਕਲ ਫਾਇਦਾ ਨਾ ਹੁੰਦਾ ਕਹਿਣ ਤੋਂ ਭਾਵ ਇਹ ਹੈਗਾ ਕਿ ਇਹ ਕਿਉਂਕਿ ਇੱਕ ਪਾਸੇ ਰਾਮ ਹੈ ਇੱਕ ਪਾਸੇ ED ਹੈ ਇੱਕ ਪਾਸੇ CBI ਹੈ ਇੱਕ ਪਾਸੇ ਮੀਡੀਆ ਹੈ ਇੱਕ ਪਾਸੇ ਹੋਰ ਬਹੁਤ ਕੁਝ ਦਿਖਾਉਣ ਨੂੰ ਇਹ ਦੁਕਾਨ ਬਹੁਤ ਵੱਡੀ ਆ ਇਹ ਜਿਹੜਾ ਮੌਕ ਬਣਾ ਕੇ ਰੱਖਿਆ ਨਾ ਜੀ ਜੀ ਸਰ ਤੁਸੀਂ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਇਹ ਮੁੱਦਾ ਬਹੁਤ ਵੱਡਾ ਹੈਗਾ ਪ੍ਰੋਫੈਸਰ ਜਗਰੂਪ ਸਿੰਘ ਸੇਖੋ ਕੀ ਤੁਹਾਨੂੰ ਪੰਜਾਬ ਅੱਜ ਸ਼ਸ਼ੋਪੰਚ ਨਜ਼ਰ ਆਇਆ ਪੰਜਾਬ ਦੀ ਪੋਲਿਟਿਕਸ ਸ਼ਸ਼ੋਪੰਚ ਨਜ਼ਰ ਆਈ ਸੇਖੋ ਸਰ ਪੰਜਾਬ ਦੀ ਪੋਲਿਟਿਕਸ ਸ਼ਸ਼ੋਪੰਚ ਪੰਜਾਬ ਦੇ ਲੋਕ ਬਹੁਤ ਕਲੀਜ਼ ਇਸ ਮੁੱਦੇ ਦੇ ਉੱਤੇ ਇਹ ਜੋ ਰਾਜਨੀਤੀਵਾਨਾਂ ਦਾ ਕਿਰਦਾਰ ਹੈ ਉਹ ਕੋਈ ਦੇਸ਼ ਦੇ ਰਾਜਨੀਤੀਵਾਨਾਂ ਦੇ ਕਿਰਦਾਰ ਦੇ ਨਾਲੋਂ ਵੱਖਰਾ ਨਹੀਂ ਹੈ ਪੰਜਾਬ 'ਚ ਇਸ ਵੇਲੇ ਕੋਈ ਵੀ ਕ੍ਰੈਡੀਬਲ ਲੀਡਰ ਨਹੀਂ ਹੈ ਬਹੁਤ ਅਨਫਾਰਚੂਨੇਟ ਹੈ ਉਹਦੇ ਕਾਰਨ ਇਹ ਹੈਗਾ ਕਿ ਜਿਹੜੇ ਪੁਰਾਣੇ ਕਾਗ ਸੀ ਵੋਟ ਸੀ ਉਹਨਾਂ ਨੇ ਉੱਠਣ ਹੀ ਨਹੀਂ ਦਿੱਤਾ ਸਰ ਦੋ ਚੀਜ਼ਾਂ ਤੁਸੀਂ ਵੰਡ ਕੇ ਦੇਖ ਰਹੇ ਹੋ ਉਹਨੂੰ ਪ੍ਰੈਸ ਸਿੱਖੋ ਤੁਸੀਂ ਲੋਕਾਂ ਦੇ ਵਿਜ਼ਨ ਨੂੰ ਬਹੁਤ ਕਲੀਅਰ ਮੰਨਦੇ ਪਏ ਹੋ ਪੰਜਾਬ ਦੇ ਲੋਕਾਂ ਦੇ ਵਿਜ਼ਨ ਨੂੰ ਅਤੇ ਪੰਜਾਬ ਦੀ ਪੋਲਿਟਿਕਸ ਦੇ ਵਿਜ਼ਨ ਨੂੰ ਤੁਸੀਂ ਦੇਸ਼ ਦੀ ਪੋਲਿਟਿਕਸ ਦੇ ਵਿਜ਼ਨ ਦੇ ਨਾਲ ਹੀ ਜੋੜ ਕੇ ਦੇਖ ਰਹੇ ਹੋ ਮੈਂ ਕਦੀ ਵੀ ਨਹੀਂ ਦੇਸ਼ ਦੇ ਵਿਜ਼ਨ ਦੇ ਨਾਲ ਜੋੜ ਕੇ ਦੇਖਦਾ ਪੰਜਾਬ ਦੀ ਰਾਜਨੀਤੀ ਹਮੇਸ਼ਾ ਦੇਸ਼ ਦੀ ਜਿਹੜੀ ਮੇਨ ਸਟ੍ਰੀਮ ਦੀ ਰਾਜਨੀਤੀ ਆ ਉਹਦੇ ਨੂੰ ਵੱਖਰੇ ਤੌਰ ਤੇ ਹੁੰਦੀ ਆ ਪੰਜਾਬ ਹਮੇਸ਼ਾ ਆਪਣੇ ਤਰੀਕੇ ਦੇ ਨਾਲ ਸੋਚਦਾ ਹੈ ਪੰਜਾਬ ਹਮੇਸ਼ਾ ਆਪਣੇ ਤਰੀਕੇ ਦੇ ਨਾਲ ਅੱਗੇ ਵੱਧਦਾ ਮੈਂ ਲੀਡਰਾਂ ਦੀ ਗੱਲ ਨਹੀਂ ਕਰਦਾ ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਵਾਂ ਇਸ ਕਰਕੇ ਤੁਸੀਂ ਦੇਖੋਗੇ ਜੇ ਲੀਡਰਾਂ ਦੇ ਡਿਪੈਂਡੈਂਟ ਹੁੰਦੇ ਤੇ ਸ਼ਾਇਦ ਜੋ ਪੰਜਾਬ ਦੀਆਂ ਤਰਾਸਦੀਆਂ ਸੀ ਹੋਰ ਬਹੁਤ ਅੱਗੇ ਵੱਧਦੀਆਂ ਜੀ ਚਲੋ ਮੈਂ ਆ ਰਿਹਾ ਸਰ ਵਾਪਸ ਸਰ ਸਮਜੀਤ ਸਿੰਘ ਗੁਰਤੇਜ ਸਿੰਘ ਹਰਾ ਨੇ ਜਿਹੜੀ ਗੱਲ ਕੀਤੀ ਹੈ ਕਿ ਸ਼੍ਰੀ ਰਾਮ ਸ਼੍ਰੀ ਕ੍ਰਿਸ਼ਨ ਸਮਜੀਤ ਸਿੰਘ ਕਿ ਤੁਹਾਨੂੰ ਵੀ ਇਉਂ ਲੱਗਦਾ ਕਿ ਸ਼੍ਰੀ ਰਾਮ ਦੇ ਨਾਂ 'ਤੇ ਰਾਜਨੀਤੀ ਨੂੰ ਵੋਟਾਂ ਨਹੀਂ ਮਿਲਣਗੀਆਂ ਵੋਟ ਬੈਂਕ ਨਹੀਂ ਮਜ਼ਬੂਤ ਹੋਊਗਾ ਇਹ ਮੁੱਦਿਆਂ ਦੇ ਵਿੱਚ ਹੀ ਇੱਕ ਮੁੱਦਾ ਹੈ ਸਮਜੀਤ ਸਿੰਘ ਨਾ ਨਾ ਕੀ ਗੱਲ ਕਰਦੇ ਆ ਉਹ ਮੁੱਦਾ ਹੀ ਇਹੋ ਵਾ ਦੇਖੋ ਭਈ ਮੈਂ ਦੋ ਤਿੰਨ ਗੱਲਾਂ ਕਾਲੀ ਕਾਲੀ ਕਰਨੀਆਂ ਜਿਹੜੀਆਂ ਤੁਸੀਂ ਵਾਰ ਵਾਰ ਸਵਾਲ ਰੇਜ਼ ਕੀਤੇ ਉਹਦੇ ਰਿਸਪੌਂਸ ਵਿੱਚ ਪਹਿਲੀ ਗੱਲ ਅਸੀਂ ਕੋਈ ਨਹਿਰੂ ਨੂੰ ਸੈਕੂਲਰਿਜ਼ਮ ਦਾ ਸਰਟੀਫਿਕੇਟ ਨਹੀਂ ਦੇ ਰਹੇ ਪਰ ਜਦੋਂ ਉਸ ਨੂੰ ਸਾਊਥ ਦੇ ਵਿੱਚ ਮੰਦਿਰ 'ਚ ਆਉਣ ਲਈ ਬੁਲਾਇਆ ਗਿਆ ਕੋਈ ਇਨੌਗੂਰੇਸ਼ਨ ਲਈ ਪਤਾ ਨਹੀਂ ਕਿਹੜੇ ਕੰਮ ਲਈ ਤਾਂ ਉਹਨੇ ਸਾਫ਼ ਨਾ ਕੀਤੀ ਕਹਿੰਦਾ ਮੈਂ ਐਜ਼ ਪ੍ਰਧਾਨ ਮੰਤਰੀ ਇਹ ਕੰਮ ਨਹੀਂ ਕਰ ਸਕਦਾ ਦੂਜੇ ਪਾਸੇ ਇਹ ਪ੍ਰਧਾਨ ਮੰਤਰੀ ਨੇ ਆਪ ਇਕੱਲਾ ਅੱਗੇ ਜਾ ਕੇ ਤੇ ਮੋਹਨ ਭਗਵਤ ਨੂੰ ਲੈ ਕੇ ਤੇ ਬਾਕੀ ਚੀਫ ਮਿਨਿਸਟਰ ਤੇ ਦੂਜਿਆਂ ਦੀ ਮਜਬੂਰੀ ਸੀ ਨਾਲ ਉੱਥੇ ਦੀ ਗਵਰਨਰ ਨੂੰ ਲੈ ਕੇ ਸਾਰਾ ਕੈਮਰਾ ਆਪਣੇ ਤੇ ਫੋਕਸ ਰੱਖਿਆ ਥਰੂ ਆਊਟ ਅਮਿਤ ਸ਼ਾਹ ਨੂੰ ਵੀ ਨਹੀਂ ਉੱਥੇ ਜਾਣ ਦਿੱਤਾ ਉਹ ਉੱਥੇ ਬਿਰਲਾ ਮੰਦਿਰ 'ਚ ਰਿਹਾ ਦਿੱਲੀ ਵੱਲ ਇਸ ਲਈ ਤੁਸੀਂ ਇਹ ਗੱਲ ਦੇਖੋ ਕਿ ਇਸ ਪ੍ਰਧਾਨ ਮੰਤਰੀ ਨੇ ਬਿਲਕੁਲ ਉਹਦੇ ਤੋਂ ਬਹੁਤ ਅਲੱਗ ਕਿਸਮ ਦੀ ਰਾਜਨੀਤੀ ਪਹੁੰਚ ਗਈ ਜਿਹੜੀ ਕਿ ਉਦੋਂ ਉਹਨਾਂ ਦੇ ਨਿੱਜੀ ਤੌਰ ਤੇ ਜ਼ਰੂਰ ਹੋ ਸਕਦੀ ਆ ਪਰ ਇਸ ਪੱਧਰ ਤੇ ਨਹੀਂ ਸੀ ਜਿਹੜੀ ਮੈਨੂੰ ਇੱਕ ਚੀਜ਼ ਸਮਝ ਨਹੀਂ ਆ ਰਹੀ ਪ੍ਰਸਮਜੀਤ ਸਿੰਘ ਤੁਸੀਂ ਨਹਿਰੂ ਤੇ ਮੋਦੀ ਦਾ ਕੰਪੈਰੀਜ਼ਨ ਕਰਨ 'ਚ ਕਿਉਂ ਲੱਗੇ ਹੋਏ ਨਾ ਮੈਂ ਤੇ ਜਵਾਬ ਦੇ ਰਿਹਾ ਅਸੀਂ ਕਿਸੇ ਨੂੰ ਸੈਕੂਲਰਿਜ਼ਮ ਦਾ ਸਰਟੀਫਿਕੇਟ ਨਹੀਂ ਦੇ ਰਹੇ ਪਰ ਫਰਕ ਤੇ ਤੁਹਾਨੂੰ ਮੰਨਣਾ ਹੀ ਪਊਣਾ ਵੀ ਫਰਕ ਸੀਗਾ ਦੂਜੀ ਗੱਲ ਤੁਸੀਂ ਵਾਰ ਵਾਰ ਕਹਿ ਰਹੇ ਆ ਪੰਜਾਬ ਦੇ ਪੋਲੀਟੀਸ਼ੀਅਨ ਇਹ ਵੀ ਇੰਜ ਹੋ ਗਏ ਗੱਲ ਸੁਣ ਲਓ
ਜਦੋਂ ਵਿਚਾਰ ਪਾਰਟੀਆਂ ਦੀ ਵਿਚਲੀ ਵਿਚਾਰਧਾਰਾ ਜਿਹੜੀ ਅਲੱਗ ਅਲੱਗ ਸੀ ਉਹਦੇ ਫਰਕ ਮਿਟ ਜਾਣ ਤੇ ਜਦੋਂ ਇੱਕੋ ਹੀ ਵਿਚਾਰਧਾਰਾ ਰਹਿ ਜਾਏ ਕਿ ਬੋਧੀ ਤੋਂ ਬੋਧੀ ਸੜੀ ਤੋਂ ਸੜੀ ਰਿਜੈਕਟਡ ਡਿਜੈਕਟਡ ਲੀਡਰਸ਼ਿਪ ਵੀ ਮੂੰਹ ਚੋਂ ਲਾਲਾਂ ਸੁੱਟੇ ਸੱਤਾ ਲਈ ਤੇ ਉਹਨਾਂ ਲਈ ਚਾਰਾ ਕੀ ਰਹਿੰਦਾ ਬਈ ਵੀ ਵੋਟਾਂ ਹੀ ਦੇਖਣੀਆਂ ਨਾ ਵੋਟਾਂ ਦੇ ਹਿਸਾਬ ਨਾਲ ਤੁਸੀਂ ਮੰਦਰ 'ਚ ਜਾਓ ਨਹੀਂ ਫਿਰ ਇੱਕ ਚੀਜ਼ ਸੁਣੋ ਪ੍ਰੋਫੈਸਰ ਮਨਜੀਤ ਸਿੰਘ ਜਿਹੜੀ ਪੰਜਾਬ ਦੀ ਪੋਲੀਟਿਕਸ ਆ ਜਿਹੜੀ ਦੇਸ਼ ਦੀ ਪੋਲੀਟਿਕਸ ਆ ਉਸ ਧਾਰਾ ਵਿੱਚ ਹੀ ਵਹਿ ਰਹੀ ਹੈ ਉਸੇ ਧਾਰਾ ਵਿੱਚ ਪੰਜਾਬ ਦੀ ਪੋਲੀਟਿਕਸ ਜਾ ਰਹੀ ਹੈ ਬੇਸਿਕਲੀ ਕੋਈ ਫਰਕ ਨਹੀਂ ਹੈਗਾ ਤੌਰ ਤਰੀਕੇ ਉਹ ਹੀ ਹੈ ਤੌਰ ਤਰੀਕੇ ਉਂਝ ਜੇ ਠੀਕ ਹੈ ਜਗਰੂਪ ਸਿੰਘ ਦੀ ਗੱਲ ਕਿ ਅਸੀਂ ਅਲੱਗ ਢੰਗ ਦੇ ਨਾਲ ਕਰਦੇ ਹਾਂ ਪਰ ਤੌਰ ਤਰੀਕੇ ਉਹ ਹੀ ਹੋ ਗਏ ਆ ਕਿ ਕਿਵੇਂ ਵੋਟਾਂ ਭਾਵੇਂ ਧਰਮ ਦੇ ਨਾਂ ਤੇ ਹੋਏ ਪੈਸੇ ਦੇ ਨਾਂ ਤੇ ਹੋਏ ਤੇ ਦੱਸੋ ਕੀ ਫਰਕ ਆ ਉਹ ਜਾਤ ਉਹ ਹੀ ਧਰਮ ਉਹ ਹੀ ਸਾਰਾ ਕੁਝ ਵਰਤਿਆ ਜਾਂਦਾ ਇੱਥੇ ਵੀ ਵਰਤਿਆ ਜਾਂਦਾ ਅਗਲੀ ਗੱਲ ਜਿਹੜੀ ਤੁਸੀਂ ਮੇਰਾ ਖਿਆਲ ਕਿਹੜੀ ਮੈਨੂੰ ਗੱਲ ਥੋੜੀ ਜਿਹੀ ਦਿੱਕਤ ਆ ਰਹੀ ਮੈਂ ਹੀ ਪੁੱਛ ਰਹੀ ਸਰ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਪੈਣਗੀਆਂ ਕਿ ਨਹੀਂ ਪੈਣਗੀਆਂ ਤੁਸੀਂ ਤਾਂ ਉਸੇ ਚੀਜ਼ ਨੂੰ ਕਲੀਅਰ ਕੀਤਾ ਨਾ ਵੀ ਪੈਣਗੀਆਂ ਹਾਂ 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 ਬਿਲਕੁਲ ਬਿਲਕੁਲ ਜਿੱਥੋਂ ਤੱਕ ਰਾਮ ਦੀ ਗੱਲ ਹਾਂ ਬਹੁਤ ਇੰਪੋਰਟੈਂਟ ਗੱਲ ਇਹ ਵੀ ਮੈਂ ਜਗਰੂਪ ਸਿੰਘ ਸੇਖੋਂ ਉਹਨਾਂ ਦੇ ਸਵਾਲਾਂ ਤੇ ਕਹਿ ਰਿਹਾ ਹੈ ਬਾਰ ਬਾਰ ਕਹਿ ਰਿਹਾ ਕਿ ਬੇਰੁਜ਼ਗਾਰੀ ਫਲਾਨਾ ਟਮਕਾਣਾ ਇਸ ਵੇਲੇ ਮੈਂ ਬਾਹਰ ਜਾ ਕੇ ਆਇਆ ਕਲੋਨੀਆਂ ਦੇ ਵਿੱਚ ਲੰਗਰ ਲਾਏ ਹੋਏ ਆ ਕੇ ਪੀ ਸਿੰਘ ਜੀ ਔਰ ਜੈਰਾਮ ਜੀ ਸਭ ਤੋਂ ਵੱਧ ਕੌਣ ਬੋਲ ਰਹੇ ਆ ਜਿਹੜੇ ਸਲਾਮ ਵਾਲੇ ਆ ਚਲਾ ਤਾ ਉੱਥੇ ਸਾਰਿਆਂ ਨੇ ਉਹਨਾਂ ਨੂੰ ਉੱਧਰ ਨੂੰ ਤੋਰ ਦਿੱਤਾ ਤਾਂ ਕਿ ਜਿਹੜੀ ਵਰਟੀਕਲ ਡਿਸਯੂਨਿਟੀ ਆ ਜਿਹੜੀ ਸਟ੍ਰੈਟੀਫਿਕੇਸ਼ਨ ਜਾਤਾਂ ਦੇ ਆਧਾਰ ਤੇ ਆ ਸਭ ਤੋਂ ਵੱਧ ਜਿਹੜੇ ਸਭ ਤੋਂ ਦੱਬੇ ਆ ਉਹ ਰਾਮ ਦੇ ਭਗਤ ਬਣਾਉਣ ਵੱਲ ਨੂੰ ਜਾ ਰਹੇ ਆ ਇੱਕ ਜਿਹੜੀ ਉਹਨਾਂ ਦੀ ਕਮਜ਼ੋਰੀ ਆ ਸਭ ਤੋਂ ਵੱਧ ਕਿ ਜਾਣੀ ਇਹੀ ਆ ਨਾ ਕਿ ਥੱਲਿਓਂ ਦਲਿਤ ਨਾ ਖਿਸਕ ਜਾਣ ਓ ਬੀ ਸੀ ਨਾ ਖਿਸਕ ਜਾਣ ਉਹ ਆਪਣੇ ਆਪ ਨੂੰ ਤੇ ਓ ਬੀ ਸੀ ਦੱਸਦੇ ਪ੍ਰਧਾਨ ਮੰਤਰੀ ਤੇ ਦਲਿਤਾਂ ਨੂੰ ਅੱਜ ਤੁਸੀਂ ਸਲੰਮ ਦੇ ਵਿੱਚ ਜਿਵੇਂ ਰਾਮ ਦਾ ਪਾਠ ਪੜਾਇਆ ਸਾਰੀ ਜਗ੍ਹਾ ਮੰਦਰਾਂ 'ਚ ਲੈ ਜਾ ਕੇ ਉੱਥੋਂ ਉਹ ਵਰਟੀਕਲ ਯੂਨਿਟੀ ਕਰ ਰਹੇ ਆ ਪਰਦਾ ਪਾ ਰਹੇ ਤੇ ਦੂਸਰੀ ਗੱਲ ਜਿਹੜੀ ਹੈ ਗਰੀਬੀ ਦੀ ਤੇ ਅਮੀਰੀ ਦੀ ਉਹਦੇ ਤੇ ਵੀ ਪਰਦਾ ਪਾ ਰਹੇ ਆ ਧਰਮ ਦਾ ਕਵਚ ਇਹੋ ਜਿਹਾ ਪਾਇਆ ਧਰਮ ਦਾ ਉਹਨਾਂ ਨੇ ਪਰਦਾ ਜਾਲ ਨੈਟਵਰਕ ਇਹੋ ਜਿਹਾ ਫਸਾਇਆ ਪੈਰਾਂ ਹੇਠੋਂ ਜ਼ਮੀਨ ਕੱਢੀ ਪਈ ਹੈ ਵਿਰੋਧੀ ਪਾਰਟੀਆਂ ਇਸ ਗੱਲ ਨੂੰ ਜਦ ਤੱਕ ਮੰਨਦੇ ਨਹੀਂ ਹੈ ਨਾ ਉਦੋਂ ਤੱਕ ਆਪਾਂ ਕਿਸੇ ਉਹਨਾਂ ਦੇ ਬਰਾਬਰ ਦੀ ਸਟ੍ਰੈਟਜੀ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋਵਾਂਗੇ ਗੁਰਤੇਜ ਸਿੰਘ ਜੀ ਤੁਸੀਂ ਇਹ ਗੱਲ ਖੁੱਲੇ ਰੂਪ ਵਿੱਚ ਕਿਉਂ ਨਹੀਂ ਉਹਦਾ ਵੈਲਕਮ ਕਰਨ ਨੂੰ ਤਿਆਰ ਹੈਗੇ ਕਿ ਜਹੇਦਾਰ ਸਾਹਿਬਾਨ ਨੇ ਜਿਹੜਾ ਫੈਸਲਾ ਲਿਆ ਉਹਦਾ ਬਹੁਤ ਖੁੱਲੇ ਸ਼ਬਦਾਂ ਵਿੱਚ ਸਵਾਗਤ ਹੋਣਾ ਚਾਹੀਦਾ ਖੁੱਲੇ ਸ਼ਬਦਾਂ ਦੇ ਵਿੱਚ ਸਵਾਗਤ ਹੋਏ ਜੇ ਉਹਨਾਂ ਦੇ ਮਨ ਉਹਨਾਂ ਨੇ ਖੁੱਲੇ ਦਿਲ ਦੇ ਨਾਲ ਇਹ ਫੈਸਲਾ ਲਿਆ ਹੋਵੇ ਉਹਨਾਂ ਨੇ ਤਾਂ ਤਕਰੀਬਨ ਬੁਰਕਾ ਪਾ ਕੇ ਇਹ ਫੈਸਲਾ ਲਿਆ ਜਿਹੜਾ ਕਿ ਮੈਨੂੰ ਸਮਝ ਨਹੀਂ ਆਉਂਦੀ ਵੀ ਇਸ ਤਰ੍ਹਾਂ ਕਹਿਣ ਦੀ ਕਿਹੜੀ ਲੋੜ ਸੀਗੀ ਦੇਖੋ ਅਸੀਂ ਬੁੱਤ ਪੂਜਨੀ ਹਾਂ ਅਸੀਂ ਸ਼੍ਰੀ ਰਾਮ ਨੂੰ ਆਪਣੇ ਤਰੀਕੇ ਨਾਲ ਉਸ ਰਾਮ ਨੂੰ ਜਾਣਦੇ ਹਾਂ ਜਿਹੜਾ ਕਿ ਕਣ ਕਣ ਦੇ ਵਿੱਚ ਵਸਿਆ ਹੋਇਆ ਇਹ ਬਾਬਾ ਕਬੀਰ ਦਾ ਸ਼ਬਦ ਸਾਡੇ ਸਾਹਮਣੇ ਹੈ ਕਿ ਰਾਮ ਕਹਿਣ ਮੈਂ ਭੇਜਦਾ ਹੈ ਤਾਂ ਉਹਨਾਂ ਨੂੰ ਕਿਉਂ ਨਹੀਂ ਇਹ ਗੱਲ ਸੁਝੀ ਕਿ ਇਹ ਕਹੀਏ ਆਪਣੀ ਜਿਹੜੀ ਹੁਣ ਇੱਕ ਗਲਬਾ ਪਾਇਆ ਜਾ ਰਿਹਾ ਇੱਕ ਧਰਮ ਦਾ ਇੱਕ ਧਰਮ ਦੇ ਇੱਕ ਹਿੱਸੇ ਦਾ ਇੱਕ ਉਸਦੇ ਅਵਤਾਰ ਦਾ ਗਲਬਾ ਸਾਰਿਆਂ ਦੇ ਉੱਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਆਸੀ ਮੁਫਾਦ ਵਾਸਤੇ ਧਰਮ ਵਾਸਤੇ ਧਰਮ ਦੀ ਤਾਂ ਕੋਈ ਗੱਲ ਨਹੀਂ ਇਹਦੇ ਵਿੱਚ ਤਾਂ ਇਹਨਾਂ ਨੂੰ ਕਿਉਂ ਨਹੀਂ ਇਹ ਕਹਿ ਸਕੇ ਕਿ ਜੀ ਸਾਡੇ ਵਿਚਾਰ ਅਲੱਗ ਹਨਗੇ ਅਸੀਂ ਇਸ ਪੂਜਾ ਦੇ ਵਿੱਚ ਸ਼ਾਮਿਲ ਨਹੀਂ ਲੇਕਿਨ ਅਸੀਂ ਤੁਸੀਂ ਆਪਣੇ ਜੋ ਕਰ ਰਹੇ ਹੋ ਤੁਹਾਡੇ ਅਕੀਦੇ ਦੇ ਅਨੁਸਾਰ ਤੁਸੀਂ ਆਪਣੇ ਲੋਕਾਂ ਦੇ ਖੁਸ਼ ਕਰਨ ਵਾਸਤੇ ਮੈਸੇਜ ਤਾਂ ਗੁਰੂ ਨਾਨਕ ਸਾਹਿਬ ਜਾ ਕੇ ਜਦੋਂ ਗੰਗਾ ਦੇ ਉੱਤੇ ਗਏ ਤਾਂ ਉਹਨਾਂ ਨੇ ਜਾਣ ਨਾਲ ਕੋਈ ਮੈਸੇਜ ਨਹੀਂ ਹੋਇਆ ਉਹਨਾਂ ਨੇ ਜਦੋਂ ਉਲਟੇ ਪਾਸੇ ਪਾਣੀ ਸੁੱਟਣਾ ਸ਼ੁਰੂ ਕੀਤਾ ਤਾਂ ਫੇਰ ਮੈਸੇਜ ਲੋਕਾਂ ਕੋਲ ਗਿਆ ਕਿ ਭਾਈ ਇਹ ਸਾਰਾ ਕੁਝ ਤਾਂ ਵਹਿਮ ਭਰਮ ਹੈ ਤੁਸੀਂ ਕਹਿ ਰਹੇ ਹੋ ਤਰਕ ਦੇਣਾ ਲਾਜ਼ਮੀ ਹੈ ਤਰਕ ਦੇਣਾ ਲਾਜ਼ਮੀ ਹੈ ਕਿਉਂਕਿ ਸਾਡੀ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਜਿਹੜੇ ਪ੍ਰਿੰਸੀਪਲ ਹਨਗੇ ਸਟੇਟ ਪਾਲਿਸੀ ਦੇ ਉਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਟੇਟ ਵਹਿਮ ਭਰਮ ਨਹੀਂ ਫੈਲਾਏਗਾ ਤੁਸੀਂ ਪਰਸੋਂ ਕਰਪਾਤੀ ਮਹਾਰਾਜ ਦਾ ਭਾਸ਼ਣ ਸੁਣਿਆ ਹੁੰਦਾ ਤੁਹਾਨੂੰ ਪਤਾ ਲੱਗ ਜਾਂਦਾ ਉਹ ਕਹਿੰਦਾ ਜੀ ਅਸੀਂ 20 ਜਾਣੇ ਜਾ ਰਹੇ ਸੀ 15-20 ਜਾਣੇ ਝੰਡੇ ਫੜ ਕੇ ਹਨੂਮਾਨਗੜੀ ਨੂੰ ਤੇ ਕਹਿੰਦਾ 20-25 ਬਾਂਦਰਾਂ ਨੇ ਆ ਕੇ ਸਾਡੇ ਤੇ ਹਮਲਾ ਕਰਤਾ ਤੇ ਝੰਡੇ ਖੋਲੇ ਤੇ ਫਿਰ ਉਹ ਆਪਣੇ ਆਪ ਉੱਥੇ ਹਨੂਮਾਨਗੜੀ ਨੂੰ ਜਾ ਕੇ ਮੱਥਾ ਟੇਕ ਕੇ ਆਏ ਫਿਰ ਕਹਿੰਦਾ ਜੀ ਉੱਥੇ ਅਸੀਂ ਆਹ ਦੇਖਿਆ 3-4 ਕਿਸਮ ਦੇ ਉਸਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਔਰ ਸਟੇਟ ਫੰਕਸ਼ਨ ਦੇ ਉੱਤੇ
ਸਟੇਟ ਦੇ ਇੱਕ ਖਰਚੇ ਦੇ ਉੱਤੇ ਜਿਹੜਾ ਕੁਛ ਚੱਲ ਰਿਹਾ ਸੀਗਾ ਤੇ ਟੀਵੀ ਦੇ ਉੱਤੇ ਜਿਹੜੀ ਕਿ ਸਾਰਿਆਂ ਦਾ ਪ੍ਰਚਾਰ ਜਿੱਥੇ ਹੋਣਾ ਚਾਹੀਦਾ ਉੱਥੇ ਇਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਸੀ ਤਾਂ ਇਹ ਤਾਂ ਸਟੇਟ ਪਾਲਿਸੀ ਦੇ ਬਰਖਿਲਾਫ ਹੈ, ਕੌਨਸਟੀਟਿਊਸ਼ਨ ਦੇ ਬਰਖਿਲਾਫ ਹੈ। ਤੁਸੀਂ ਕਰਨਾ ਚਾਹੁੰਦੇ ਹੋ ਕਰੋ, ਤੁਹਾਨੂੰ ਮੁਬਾਰਕ, ਲੇਕਿਨ ਜਿਹੜੇ ਲੋਕ ਪੁਆਇੰਟ ਆਊਟ ਕਰ ਸਕਦੇ ਆ ਉਹਨੂੰ ਪੁਆਇੰਟ ਆਊਟ ਤਾਂ ਕਰਨਾ ਚਾਹੀਦਾ। ਅਸੀਂ ਕੋਈ ਉਹਨਾਂ ਦੇ ਦੁਸ਼ਮਣ ਨਹੀਂ, ਨਾ ਹੀ ਅਸੀਂ ਉਹਨਾਂ ਦਾ ਕੋਈ ਬੁਰਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਤਰੱਕੀ ਕਰਨ, ਮੌਜ ਕਰਨ। ਲੇਕਿਨ ਜਿਹੜੀਆਂ ਦੂਸਰੀਆਂ ਆਪਣੀਆਂ ਮਾਇਨੋਰਿਟੀਜ਼ ਉਹਨਾਂ ਦਾ ਵੀ ਖਿਆਲ ਰੱਖਣ। ਚਲੋ ਮੈਂ ਆ ਰਿਹਾ ਸਰ, ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਆਖਰੀ ਹਿੱਸੇ ਵਿੱਚ ਅਸੀਂ ਉਹਾਂਗੇ, ਇੱਕ ਇੱਕ ਪੁਆਇੰਟ ਸਾਰੇ ਮਹਿਮਾਨਾਂ ਦਾ ਜ਼ਰੂਰ ਲਵਾਂਗੇ। ਮੁੜ ਤੋਂ ਤੁਹਾਡਾ ਸਵਾਗਤ, ਵੱਡਾ ਸਵਾਲ ਤੁਹਾਡੇ ਸਾਹਮਣੇ ਪਿਆ, ਪ੍ਰਾਣ ਪ੍ਰਤਿਸ਼ਠਾ ਦੀ 22 ਤਰੀਕ ਨੇ 24 ਦੀ ਸਿਆਸੀ ਗਿਣਤੀ ਮਿਤੀ ਕਿੰਨੀ ਬਦਲੀ ਪਿਆ? ਸਰ ਰੌਣਕੀ ਰਾਮ, ਸਰ ਅਮਰੀਕਾ ਤੱਕ ਹੋਰ ਜਿਹੜੇ ਮੁਲਕਾਂ ਤੱਕ ਇਸ ਦੀ ਗੂੰਜ ਸੁਣਾਈ ਦਿੱਤੀ ਹੈ, ਪ੍ਰੋਫੈਸਰ ਰੌਣਕੀ ਰਾਮ, ਜਿਹੜਾ ਉੱਥੇ ਡਾਇਸਪੋਰਾ ਸਰ, ਉਹਦਾ ਪ੍ਰਭਾਵ ਕੀ ਪਊਗਾ ਇਸ ਪੂਰੇ ਸਮਾਗਮ ਦੇ ਦੌਰਾਨ? ਇਸ ਸਮਾਗਮ ਦੇ ਦੌਰਾਨ ਉਹਨਾਂ ਦਾ ਪ੍ਰਭਾਵ ਤਾਂ ਪਵੇਗਾ, ਕਿਉਂਕਿ ਇੱਕ ਪਾਸੇ ਸਾਡੇ ਪਾਸ ਜਿਹੜੇ ਬਦਲ ਨੇ ਉਹ ਇਹ ਹੋ ਰਹੇ ਨੇ ਕਿ ਬਹੁਤ ਜ਼ਿਆਦਾ ਤਬਦੀਲੀਆਂ ਆ ਰਹੀਆਂ ਨੇ ਸਾਡੇ ਪਾਸ, ਜਿਹੜੀ ਆ ਕਿ ਸਟੇਟ ਦੀ ਪੁਜੀਸ਼ਨ ਜਿਹੜੀ ਆ ਉਹ ਵੀਜ਼ਾ ਬੇਜ਼ਾ ਜਿਹੜੀ ਮੰਡੀ ਆ ਉਹਦੇ ਮੁਕਾਬਲੇ ਬੜੀ ਘੱਟ ਹੋ ਰਹੀ ਆ, ਮੰਡੀ ਦੀ ਇੰਪੋਰਟੈਂਸ ਹੋ ਰਹੀ ਆ। ਸਾਨੂੰ ਲੱਗ ਰਿਹਾ ਕਿ ਲੋਕਾਂ ਦੇ ਜਿਹੜੇ ਅਸਲੀ ਮੁੱਦੇ ਆ ਉਹ ਰੁਜ਼ਗਾਰ ਦੇ ਹੋਣੇ ਚਾਹੀਦੇ ਆ, ਉਹ ਜਿਹੜੇ ਬਾਹਰ ਵਿਦੇਸ਼ ਬੰਦੇ ਜਾ ਰਹੇ ਆ ਉਹ ਰੁਜ਼ਗਾਰ ਦੀ ਭਾਲ 'ਚ ਜਾ ਰਹੇ ਆ। ਇਹ ਸਾਰਾ ਕੁਛ ਦੇਖ ਕੇ ਬੰਦਾ ਬਫਲਾਇਆ ਹੋਇਆ ਹੈ ਕਿ ਉਸ ਦੇ ਬਾਵਜੂਦ ਵੀ ਕਰੋੜਾਂ ਬੰਦਿਆਂ ਦੀ ਇੰਨੀ ਆਸਥਾ ਕਿਵੇਂ ਹੋ ਗਈ, ਇਹ 'ਚ ਕੀ ਕਾਰਨ ਹੋਇਆ ਕਿ ਇਹ ਆਸਥਾ ਪਿਛਲੇ 10 ਸਾਲਾਂ 'ਚ ਹੋਈ ਹੈਗੀ ਆ, 1900-2014 ਤੋਂ 2004 ਤੋਂ, ਮਤਲਬ 14 ਤੋਂ। ਪ੍ਰੋਫੈਸਰ ਹੋਣਗੇ, ਤੁਹਾਨੂੰ ਸਾਰਿਆਂ ਨੂੰ ਇਹ ਕਿਉਂ ਲੱਗਦਾ ਕਿ ਬਾਕੀ ਮੁੱਦੇ ਸਾਈਡਲਾਈਨ ਹੋ ਗਏ ਸਰ, ਕਿਉਂ ਲੱਗਦਾ? ਕਾਰਨ ਇਹ ਹੈ ਕਿ ਬਾਕੀ ਮੁੱਦਿਆਂ ਦਾ ਸਾਈਡਲਾਈਨ ਹੋਣਾ ਨਹੀਂ, ਕਾਰਨ ਇਹ ਹੈ ਕਿ ਉਹਨਾਂ ਮੁੱਦਿਆਂ ਦੇ ਨਾਲ ਨਾਲ ਕੁਛ ਐਸੀਆਂ ਫੋਰਸਿਸ ਨੇ ਜਿਹਨਾਂ ਨੂੰ ਸਾਡੀ ਲੀਡਰਸ਼ਿਪ ਨੇ, ਸਾਡੇ ਲੋਕਾਂ ਨੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਵਾਰ ਵਾਰ ਲੋਕਾਂ ਦੇ ਮਨ 'ਚ ਡਰ ਪਾਇਆ ਜਾ ਰਿਹਾ ਕਿ ਦੇਖੋ ਪਾਪੂਲੇਸ਼ਨ ਸਾਡੀ ਘੱਟ ਰਹੀ ਆ, ਇੱਕ ਸਮੁਦਾਇ ਦੀ ਪਾਪੂਲੇਸ਼ਨ ਬਹੁਤ ਵੱਧ ਰਹੀ ਆ, ਔਰ ਹੁਣ ਵਹਿ ਪਾਇਆ ਜਾ ਰਿਹਾ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਦੂਜੇ ਸੂਬਿਆਂ ਦੇ ਬੰਦੇ ਆ ਰਹੇ ਨੇ, ਇੱਕ ਤਰ੍ਹਾਂ ਦਾ ਰਿਐਲਿਟੀ ਨੂੰ ਛੁਪਾ ਕੇ ਇੱਕ ਅਡੰਬਰ ਖੜਾ ਕੀਤਾ ਜਾ ਰਿਹਾ ਕਿ ਇਹ ਲੋਕ ਇਸ ਤਰ੍ਹਾਂ ਦੇ ਨੇ। ਦੂਸਰੀ ਗੱਲ ਹੋਰ ਹੈ, ਉਹ ਜਿਹੜੀਆਂ ਕਮਿਊਨਿਟੀਜ਼ ਨੇ ਉਹਨਾਂ ਦੇ ਮੁੱਦਾ ਇਹ ਲੱਗਦਾ ਪਿਆ ਕਿ ਸਾਡਾ ਧਰਮ ਜਿਹੜਾ ਸਾਨੂੰ ਇਜਾਜ਼ਤ ਦਿਓ, ਹੁਣ ਜਿਹੜੀ ਮੈਜੋਰਟੀ ਕਮਿਊਨਿਟੀ ਸੀਗੀ ਉਹ ਸੋਚਣ ਲੱਗ ਪਈ ਆ ਕਿੱਥੇ ਅਸੀਂ ਬਾਕੀਅਤ ਨਹੀਂ ਇਸ ਮਾਮਲੇ ਵਿੱਚ ਪਿੱਛੇ ਰਹਿ ਰਹੇ। ਜਿਹੜੀਆਂ ਅੰਦਰ ਖਾਤੇ ਆਕਾਂਕਸ਼ਾਵਾਂ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਦੇਖੋ ਨਾ ਤੁਸੀਂ, ਇਹ ਜਿਹੜੀ ਹੁਣ ਕਰੋੜਾਂ ਲੋਕਾਂ ਨੇ ਉੱਥੇ ਜਾ ਕੇ ਨਤਮਸਤਕ ਹੋਣ ਵਾਸਤੇ ਇੱਕ ਮੋਬਲਾਈਜੇਸ਼ਨ ਕੀਤੀ ਗਈ ਆ, ਇਹਨੀ ਉਹਨੂੰ ਐਡਵਰਟਾਈਜਮੈਂਟ ਕੀਤੀ ਗਈ ਆ, ਜਿੱਦਾਂ ਕੋਈ ਮੈਚ ਦੇ ਬਾਰੇ ਦੱਸਿਆ ਜਾ ਰਿਹਾ ਹਰੇਕ ਚੀਜ਼ ਨੂੰ ਲਗਾਤਾਰ। ਤੁਸੀਂ ਦੇਖੋ ਅੱਜ ਦੇ ਬ੍ਰੋਡਕਾਸਟਿੰਗ ਉੱਤੇ ਇਹ, ਮਤਲਬ ਕੋਈ ਆਪਣੇ ਆਪ ਦੇ ਵਿੱਚ ਬਹੁਤ ਹੀ ਅੱਛੇ ਤਰੀਕੇ ਨਾਲ ਬ੍ਰੋਡਕਾਸਟਿੰਗ ਕੀਤੀ ਗਈ ਆ। ਹੁਣ ਕਾਰਨ ਕੀ ਹੈ, ਲੋਕੀ ਕਿਉਂ ਸੁਣਨ ਵਾਲੇ ਨੇ? ਲੋਕਾਂ ਨੂੰ ਲੱਗਦਾ ਕਿ ਹਾਂ ਅਸੀਂ ਜਿਹੜੇ ਆ ਸਾਡੇ ਨਾਲ ਵਿਤਕਰਾ ਹੋਇਆ ਉਹ ਸਮਝ ਰਹੇ ਹਾਂ, ਸਾਡੀਆਂ ਨੌਕਰੀਆਂ ਤਾਂ। ਪ੍ਰੈਸਰ ਓਨ ਕਿਰਮ, ਤੁਸੀਂ ਬ੍ਰੋਡਕਾਸਟਿੰਗ ਸਿਸਟਮ ਦੇ ਸਵਾਲ ਚੁੱਕੇ ਸਰ, ਤੁਹਾਡੇ ਸਵਾਲ ਨੂੰ ਮੈਂ ਵੈਲਕਮ ਕਰਦਾ। ਪ੍ਰੈਸਰ ਓਨ ਕਿਰਮ, ਮੈਨੂੰ ਇੱਕ ਚੀਜ਼ ਦੱਸੋ, ਜੇ ਕੋਈ ਨੈਗੇਟਿਵ ਸਟੋਰੀ ਚੱਲਦੀ ਫਿਰ ਤੁਸੀਂ ਬ੍ਰੋਡਕਾਸਟ ਸਿਸਟਮ ਨੂੰ ਸਹੀ ਮੰਨਦੇ? ਪੋਜ਼ਿਟਿਵ ਚੱਲਦੀ ਗਈ ਤਾਂ ਤੁਹਾਨੂੰ ਗਲਤ ਲੱਗਿਆ, ਪੂਰਾ ਦਿਨ ਚੱਲਦੀ ਰਹੀ ਤੁਹਾਨੂੰ ਗਲਤ ਲੱਗਿਆ? ਨਹੀਂ, ਉਹਦੇ 'ਚ ਮੈਂ ਉਹ ਨੈਗੇਟਿਵ ਜਾਂ ਪੋਜ਼ਿਟਿਵ ਦੀ ਗੱਲ ਨਹੀਂ ਹੈ, ਗੱਲ ਇਹ ਹੈ ਕਿ ਜਦੋਂ ਤੁਸੀਂ ਲੋਕਾਂ ਦੀਆਂ ਚੀਜ਼ਾਂ ਨੂੰ ਲੋਕਾਂ ਸਾਹਮਣੇ ਪੇਸ਼ ਕਰਦੇ ਆ, ਤੁਸੀਂ ਬ੍ਰੋਡਕਾਸਟਿੰਗ ਉੱਤੇ ਜੋ ਚੀਜ਼ ਆਉਂਦੀ ਹੈ ਲੋਕੀ ਕਿਉਂ ਦੇਖਦੇ ਆ? ਕਿਉਂ, ਲੋਕਾਂ ਦੀ ਆਸਥਾ ਹੁੰਦੀ ਉਹਦੇ 'ਚ, ਕਦੇ ਦੇਖਦੇ ਤੁਸੀਂ ਜ਼ਬਰਦਸਤੀ ਦਿਖਾ ਸਕਦੇ? ਮੈਂ ਇਹ ਕਹਿ ਰਿਹਾ ਕਿ ਲੋਕਾਂ ਦੀ ਜਿਹੜੀ ਆਸਥਾ ਇਸ ਕਰਕੇ ਹੋਈ ਆ ਕਿ ਬਹੁਤ ਸਮੇਂ ਤੋਂ ਆਜ਼ਾਦੀ ਤੋਂ ਆਨਵਰਡ ਹੁਣ ਤੱਕ ਲੋਕਾਂ ਨੂੰ ਇਹ ਦੱਸਿਆ ਗਿਆ, ਬੇਸ਼ੱਕ ਜੈਸੇ ਮਨਜੀਤ ਸਿੰਘ ਨੇ ਕਿਹਾ ਕਿ ਅਸੀਂ ਕੰਪੀਅਰ ਨਹੀਂ ਕਰਦੇ ਦੂਜੇ ਨਹਿਰੂ ਦੇ ਨਾਲ, ਇੱਕ ਹਾਲਾਤ ਸੀਗਾ, ਇੱਕ ਥੋੜ੍ਹਾ ਬਹੁਤਾ ਸਪੇਸ ਸੀਗਾ, ਉਸ ਸਪੇਸ ਦੇ ਵਿੱਚ ਗੱਲ ਹੁੰਦੀ ਸੀਗੀ
क्योंकि उस स्पेस से गल होंगी सी कुछ लोग सन हूँ देखो ना स्टूडेंट मूवमेंट है ना पेजेंट मूवमेंट सीधी हूँ लगभग खिलर गई है ना कोई इंपलॉयज मूवमेंट हैगी है हूँ इस पास दूजे पास मार्केट मार्केट हो रही है सारे पास प्रेसर हूँ की प्रेसर हूँ की तुम यह कहना चाहते हो कि डाइसेंट की स्पेस है जी खत्म हो रही है ज घट गई यह कह रहा चाह रहे हो डाइसेंट की स्पेस जी है वह खत्म नहीं हुई जितों डाइसेंट ने एक पॉजिटिव रुख लेना सी कन्वर्ट करके इस पास ही लिया गया वो डाइसेंट अपने आप दे बेच जो डाइसेंट बनती सी उस डाइसेंट को हाईजैक किया गया चलो डाइसेंट ठीक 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 है सर ठीक ठीक गुरतेज सिंह सर 22 तरीक नो इतिहास किवें याद रखूगा देखो ये इन्हां दा जिस तरह इन्होंने एडवर्टाइज किया बहुत बड़ा इवेंट है इहदे च कोई शक नहीं बहुत बड़ा इवेंट है लेकिन ये एक संप्रदाय का है तो इसे तक ही सीमित रह जाएगा जदों जदों तुसीं मैं जानदा सारे साउथ दे विच शिव दी पूजा हुंदी है जे ईस्ट दे विच जाइए बंगाल दे विच खास तौर पर उत्थे देवी दी पूजा हुंदी है उन्होंने वास्ते जिस तरह मैं पहला भी अर्ज की सी एक जिसकी वह आराध्या देव जो उन्हों का होंगे उसके मुकाबले दे विच दूसरे नूं ओह कुछ नहीं जानते चाहे वह आपस दे विच हुण जिवें परशुराम है परशुराम की मूर्ति उत्थे नाल स्थापित की हुई है लेकिन जे तुसीं लक्ष्मण ते परशुराम संवाद पढ़ो इस दे विच तुलसी रामायण दे विच तो तुहानूं पता लगेगा कि किस तरह का आपस दे विच नोक चोक हुंदी है ते परशुराम दी उस तों परशुराम दी ओह आदमी हन जिहड़े कि जाके क्षत्रियां नूं 12-22 वारी धरती तों खत्म कर दिंदे ने सो ये कॉन्ट्रोडिक्शन जिहड़े हनगे ये कॉन्ट्रोडिक्शन हुण आउणगे इस तों बाद इन्हां दा जो इस संप्रदाय दा ये है ठीक है उन्होंने मुबारक चंगा किया उन्होंने लेकिन ये जे इस तों ये समझन भी बहुत सारी गेन हो जाएगी उन्होंने सियासत दे विच तां मेरे ख्याल दे विच ये ठीक नहीं है ते क्या सर आई गिनती मिनती गलत है चलो प्रोफेसर मनजीत सिंह गुरतेज सिंह अरा दी इस गल च मैनूं बड़ा वज़न लग्गिया पता नहीं तुहानूं लग्गिया कि नहीं लग्गिया वो कहिंदे भी श्री राम के नाम से राजनीति की लकीर है जिहड़ी उस नूं वड्डा नहीं किया जा सकता होर देवी देवते आ उन्हां दी भी गल करनी पवेगी उन्हां दे वख-वख जिहड़े खित्यां दे विच उस तरीके नाल मानता हैगी प्रोफेसर मनजीत सिंह ते प्रोफेसर जगरूप सिंह सेखों भी जदों ये गल कहिंदे आ कि 24 दा एजेंडा सिर्फ यही नहीं हो सकता गा पर प्रोफेसर मनजीत सिंह तुसीं उन्हां सारिआं नूं वख खड़े दिखाई दिंदे हो तुसीं कहिंदे 24 दा एजेंडा ही यही है ਉਹ ਨਹੀਂ ਗੱਲ ਇਹ ਹੈ ਰਾਮ ਦਾ ਤੇ ਨਾਂ ਆ ਰਾਮ ਇੱਥੋਂ ਕਿੱਥੋਂ ਗਏ ਸੀ ਪ੍ਰਧਾਨ ਮੰਤਰੀ ਉੱਥੇ ਖੜੇ ਹੋ ਕੇ ਕਹਿੰਦੇ ਆ ਕਿ 500 ਸਾਲ ਦੇ ਬਾਅਦ ਅਸੀਂ ਰਾਮ ਆਪਣੀ ਜਗ੍ਹਾ ਤੇ ਦੁਬਾਰਾ ਆ ਗਏ ਹੁਣ ਉਹਨਾਂ ਨੂੰ ਤੰਬੂ 'ਚ ਨਹੀਂ ਰਹਿਣਾ ਪਊਗਾ ਹੁਣ ਉੱਥੇ ਇਸ ਕਿਸਮ ਦੀ ਸਥਾਪਤੀ ਹੋ ਗਈ ਹੈ ਜਾਣੀ ਉਹ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਇੱਕ ਜਿਹੜੀ ਲਗੇਸੀ ਸੀ ਮੁਸਲਮਾਨਾਂ ਦੀ ਜਾਂ ਮੁਗਲਾਂ ਦੀ ਉਸ ਨੂੰ ਅੱਜ ਅਸੀਂ ਪਹਿਲੇ ਦਿਨ ਨਿਉਂ ਰੱਖਤੀ ਆ ਤੇ ਹੁਣ ਅਸੀਂ ਆਪਣੀ ਲਗੇਸੀ ਨੂੰ ਸ਼ੁਰੂ ਕੀਤਾ ਇਹੋ ਜਿਹਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰਦੇ ਆ ਗੱਲ ਰਾਮ ਦੀ ਨਹੀਂ ਹੈ ਇੱਕ ਮਿੰਟ ਜੀ ਰਾਮ ਰਾਮ ਨੂੰ ਲਿਟਰਲੀ ਨਾ ਲਓ ਤੁਸੀਂ ਰਾਮ ਤੇ ਇੱਕ ਬਹਾਨਾ ਆ ਉਹ ਤੇ ਜਿਹੜੀ ਪਿੱਛੇ ਏਜੰਡਾ ਕਿਵੇਂ ਤੁਹਾਨੂੰ ਪਤਾ ਹੈ ਉਹ ਜਿਹੜੀ ਜਿਹੜਾ ਹੁਣ ਰਾਮ ਮੰਦਿਰ ਬਣਿਆ ਆ ਉਹ ਉਸ ਮਸਜਿਦ ਦੀ ਜਗ੍ਹਾ ਬਣਿਆ ਹੀ ਨਹੀਂ ਉਹ ਇਹਦੇ ਜਗ੍ਹਾ ਅਲੱਗ ਹੈਗੀ ਆ ਉਹਦੇ ਵੈਸੇ ਹੀ ਢਾਉਣੀ ਸੀ ਦੱਸਣਾ ਸੀਗਾ ਵੀ ਅਸੀਂ ਆਪਣੇ ਆਪ ਨੂੰ ਅਸਰਟ ਕਰ ਤੁਸੀਂ ਸਾਰੇ ਇਸ ਨੂੰ ਪ੍ਰੂਵ ਕਿਵੇਂ ਕਰ ਸਕਦੇ ਪ੍ਰੋਫੈਸਰ ਮਨਜੀਤ ਸਿੰਘ ਵੀ ਉੱਥੇ ਨਹੀਂ ਬਣਿਆ ਅਖਬਾਰਾਂ 'ਚ ਆਇਆ ਪ੍ਰੂਵ ਕੀ ਕਰਨਾ ਇਸ ਕਰਕੇ ਉਹ ਮੈਨੂੰ ਪ੍ਰੂਵ ਕਰਨ ਦੀ ਲੋੜ ਨਹੀਂ ਹੈਗੀ ਮਤਲਬ ਅਖਬਾਰਾਂ 'ਚ ਪੜ੍ਹ ਕੇ ਮੈਂ ਤੁਹਾਨੂੰ ਕਹਿ ਰਿਹਾ ਮੈਂ ਆਪਣੀ ਵੱਲੋਂ ਨਹੀਂ ਕਹਿ ਰਿਹਾ ਮੇਰੀ ਬੇਨਤੀ ਇਹ ਹੈਗੀ ਹੈ ਕਿ ਗੱਲ ਹਿੰਦੂਤਵਾ ਦੀ ਹੈਗੀ ਤੁਸੀਂ ਦੇਖੋ 11 ਦਿਨ ਉਪਵਾਸ ਕਰਕੇ ਪ੍ਰਧਾਨ ਮੰਤਰੀ ਸਾਰੇ ਦੇਸ਼ ਦੇ ਮੰਦਰਾਂ 'ਚ ਜਾ ਕੇ ਕੰਨਿਆ ਕੁਮਾਰੀ ਤੱਕ ਜਾ ਕੇ ਆਏ ਆ ਕਿਉਂ ਉੱਥੇ ਦੇ ਪੋਲੀਟੀਸ਼ੀਅਨਾਂ ਦੇ ਵੀ ਥੱਲਿਓ ਧਰਾਥਲ ਤੋਂ ਜ਼ਮੀਨ ਖਿਸਕਾਉਣਾ ਚਾਹੁੰਦੇ ਆ ਧਰਮ ਦੇ ਨਾਂ ਪ੍ਰੋਫੈਸਰ ਮਨਜੀਤ ਸਿੰਘ ਪ੍ਰੋਫੈਸਰ ਮਨਜੀਤ ਸਿੰਘ ਜੇ ਪ੍ਰਧਾਨ ਮੰਤਰੀ ਨੇ ਉਪਵਾਸ ਕੀਤਾ ਹੈ ਤੇ ਫਿਰ ਉਪਵਾਸ ਨੂੰ ਆਸਥਾ ਦੇ ਨਾਲ ਅਸੀਂ ਜੋੜ ਕੇ ਕਿਉਂ ਨਹੀਂ ਦੇਖਦੇ ਤੁਸੀਂ ਉਹ ਵੀ ਕਹਿਤਾ ਵੀ ਜਿੱਥੇ ਤੇ ਜਾ ਕੇ ਆਏ ਉੱਥੇ ਵੀ ਜ਼ਮੀਨ ਖਿਸਕਾਉਣੀ ਸੀ ਤਾਂ ਗਏ ਗੁਰੂ ਜੀ ਮੈਨੂੰ 100 ਵਾਰੀ ਕਰਨ ਮੈਂ ਤਾਂ ਕਹਿੰਦਾ ਸਾਰਾ ਸਾਲ ਹੀ ਕਰਨ ਸਾਨੂੰ ਕੋਈ ਦਿੱਕਤ ਨਹੀਂ ਹੈ ਪਰ ਤੁਸੀਂ ਐਜ ਪ੍ਰਧਾਨ ਮੰਤਰੀ ਖਰਚਾ ਤੇ ਦੇਖ ਖਜ਼ਾਨੇ ਦਾ ਕਰੀ ਜਾਂਦੇ ਆ ਜਾਣੇ ਤੁਸੀਂ ਪ੍ਰਧਾਨ ਮੰਤਰੀ 20 ਵਾਰੀ ਸਟੇਜ ਤੋਂ ਪ੍ਰਧਾਨ ਮੰਤਰੀ ਬੋਲਿਆ ਪ੍ਰਧਾਨ ਮੰਤਰੀ ਸਾਡਾ ਵੀ ਹੈਗਾ ਅਸੀਂ ਤਾਂ ਉੱਥੇ ਜਾਣਾ ਨਹੀਂ ਸੀ ਚਾਹੁੰਦੇ ਜਾਂ ਗਏ ਨਹੀਂ प्रधानमंत्री वजो जाते ना सर उत्थे फिर गिनाया जाऊगा कि उत्थे गए सी उदों प्रधानमंत्री तौर ते खर्चा नहीं होया प्रोफेसर मनजीत सिंह इत्थे तुहानूं खर्चा याद आ गया मैं ते कहिंदा जी कोई भी जिहड़ा जांदा ऐ जिहड़ा ਜਿਹੜਾ ਸਰਕਾਰੀ ਖਰਚੇ ਤੇ ਜਾਂਦਾ ਕਿਸੇ ਵੀ ਧਾਰਮਿਕ ਸਥਾਨ ਤੇ ਸਾਡਾ ਸੰਵਿਧਾਨ ਕੀ ਠੀਕ ਕਹਿ ਰਿਹਾ ਗੁਰਤੇਜ ਹੁਣੀ ਵੀ ਸਾਡਾ ਸੰਵਿਧਾਨ ਅਲਾਓ ਹੀ ਨਹੀਂ ਕਰਦਾ
ਤਾਂਹੀ ਤਾਂ ਮੈਂ ਨਹਿਰੂ ਦਾ ਨਾਂ ਲਿਆ ਸੀ ਤੇ ਉਹਨੇ ਨਾ ਕੀਤੀ ਸੀ ਕਿ ਮੈਂ ਨਹੀਂ ਇਸ ਕੰਮ ਤੇ ਜਾਣਾ। ਇਸ ਲਈ ਇਹਨੂੰ ਇੱਕ ਇਹਨੂੰ ਰਾਮ ਤੱਕ ਨਾ ਦੇਖੋ, ਇਹ ਲਾਰਜ ਸਕੇਲ ਹਿੰਦੂ ਮੋਬਿਲਾਈਜੇਸ਼ਨ ਦੀ ਸ਼ੁਰੂਆਤ ਆ। ਕੱਲ ਨੂੰ ਉਹ ਕ੍ਰਿਸ਼ਨ ਦੇ ਆਉਣਗੇ, ਕੱਲ ਪਰਸੋਂ ਨੂੰ ਉਹ ਸ਼ਿਵਜੀ ਦੇ ਆਉਣਗੇ, ਉਹ ਸਾਰੀ ਜਗ੍ਹਾ ਜਾਣਗੇ, ਚਿੰਤਾ ਨਾ ਕਰੋ। ਚਲ ਜਗਰੂਪ ਸਿੰਘ, ਦੇਖੋ ਜੀ ਸ਼੍ਰੀ ਰਾਮ ਤੱਕ ਸੀਮਤ ਕਰਕੇ ਨਾ ਦੇਖੀਏ। ਪ੍ਰਸਮਨਜੀਤ ਸਿੰਘ ਕਹਿੰਦੇ ਆ ਲਾਰਜਰ ਪਿਕਚਰ ਹੈ, ਤੇ ਉਸ ਪਿਕਚਰ ਦੇ ਰੂਪ ਵਿੱਚ ਤੁਸੀਂ ਇਸ ਡਿਬੇਟ ਨੂੰ ਕਿੱਥੇ ਜਾ ਕਲੋਜ਼ ਕਰੋਗੇ? ਪ੍ਰੋਫੈਸਰ ਜਗਰੂਪ ਸਿੰਘ ਸਿੱਖੋ, ਇਹ ਮੈਨੂੰ ਲੱਗਦਾ ਇਹਦੇ ਨਾਲ ਕੰਟਰਾਡਿਕਸ਼ਨਸ ਹਿੰਦੂ ਸਮਾਜ 'ਚ ਬਹੁਤ ਜ਼ਿਆਦਾ ਪੈਦਾ ਹੋਈਆਂ। ਤੁਸੀਂ ਸ਼ੰਕਰਾਚਾਰੀਆ ਦਾ ਸਟੈਂਡ ਲੈ ਲਓ, ਤੁਸੀਂ ਜਿਹੜਾ ਖਾਸ ਕਰਕੇ ਸੁਪਰੀਮ ਕੋਰਟ ਦੇ ਜਿਹੜੇ ਵਕੀਲ ਸੀਗੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਉਂ ਅਸੀਂ ਬਿਲਕੁਲ ਇੱਕੇ ਪਾਸੇ ਵੱਲ ਬਿਨਾਂ ਦੀਵਾਰ ਦੇ ਪਰਲੇ ਪਾਸੇ ਜਾਇਆਂ ਜਾਂ ਤੱਥ ਵੇਖਿਆ, ਅਸੀਂ ਉਸ ਪਾਸੇ ਵੱਲ ਨਰੇਟ ਹੀ ਨਹੀਂ ਕਰ ਰਹੇ। ਕਿੰਨੇ ਵੱਧ ਤੋਂ ਵੱਧ ਕੰਟੈਸਟ ਕੀਤਾ? ਸੁਪਰੀਮ ਕੋਰਟ ਦੇ ਵਕੀਲ ਸੀਗੇ, ਉਹ ਕੌਣ ਸੀਗੇ? ਇਸ ਤਰੀਕੇ ਨਾਲ ਹੋਰ ਬਹੁਤ ਸਾਰੇ ਲੋਕ ਆ ਜਿਹੜੇ ਲੋਕਾਂ ਨੇ ਕੰਟੈਸਟ ਕੀਤਾ, ਜਿਹਨਾਂ ਨੇ ਜੇਲ੍ਹਾਂ 'ਚ ਜਾ ਰਹੇ ਆ, ਜਿਹੜੇ ਪ੍ਰੋਟੈਸਟ ਕਰ ਰਹੇ ਆ, ਜਾਂ ਕਿਸਾਨੀ ਦੇ ਵਿੱਚ ਵੀ ਹਿੰਦੂ ਤਾਂ ਬਹੁਤ ਹੈਗਾ ਵਾ। ਤੋ ਇਹ ਜਿਹੜਾ ਤੁਸੀਂ ਦਿਨ ਦੀ ਗੱਲ ਕੀਤੀ, ਇਹਨਾਂ ਦੀ ਤਾਂ 6 ਦਸੰਬਰ ਕਿਸ ਸਮੇਂ ਦੇ ਵਿੱਚ ਬਹੁਤ ਇੰਪੋਰਟੈਂਟ ਸੀ, ਜਦੋਂ ਬਾਬਰੀ ਮਸਜਿਦ ਢਾਈ ਸੀਗੀ, ਉਹਦਾ ਨਾਂ ਨਹੀਂ ਲੈਂਦੇ ਹੁਣ। ਇੱਦਾਂ ਹੀ 12 ਨਵੰਬਰ ਦੀ ਗੱਲ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ। ਇਤਿਹਾਸ ਇੱਦਾਂ ਨਹੀਂ ਬਣਦੇ ਹੁੰਦੇ, ਇਤਿਹਾਸ ਦਾ ਕੋਈ ਨਾ ਜਿਹੜਾ ਕੰਟੈਕਸਟ ਹੁੰਦਾ ਵਾ ਜਿਹੜਾ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਪੋਜ਼ਿਟਿਵਲੀ ਜੁੜਿਆ ਹੋਵੇ। ਦੂਸਰੀ ਗੱਲ ਹੈ ਕਿ ਜਿਸ ਤਰੀਕੇ ਨਾਲ ਇੱਕ ਵਿਅਕਤੀ ਨੇ, ਮੋਦੀ ਸਾਹਿਬ ਨੇ ਸਾਰਾ ਬੁਲਡੋਜ਼, ਖਾਸ ਕਰਕੇ ਹਿੰਦੂਤਵ ਦੀ ਗੱਲ ਕਰਦੇ ਆ, ਹਿੰਦੂਇਜ਼ਮ ਦੀ ਗੱਲ ਕਰਦੇ ਆ, ਸ਼ੰਕਰਾਚਾਰੀਆ ਦੀ ਗੱਲ ਕਰਦੇ ਆ, ਵਿਦਵਾਨਾਂ ਦੀ ਗੱਲ ਕਰਦੇ ਆ, ਸਕਾਲਰਸ ਦੀ ਗੱਲ ਕਰਦੇ ਆ, ਪੋਲੀਟੀਕਲ ਲੀਡਰਸ ਦੀ ਗੱਲ ਕਰਦੀ ਹੈ, ਜਿਸ ਤਰੀਕੇ ਨਾਲ ਉਹਨਾਂ ਨੂੰ ਮਾਰਜਨਲਾਈਜ਼ ਕਰਕੇ ਇਹ ਸਾਰਾ ਅਪਰੋਪਰੀਏਟ ਕੀਤਾ ਹੈ, ਇਹ ਬਹੁਤਾ ਲੰਮਾ ਸਮਾਂ ਨਹੀਂ ਚੱਲ ਸਕਦਾ। ਜਿਹੜੀ ਇਸ ਕਿਸਮ ਦੀ ਸੈਂਟਰਲਾਈਜੇਸ਼ਨ ਹੁੰਦੀ ਆ, ਇਹਦਾ ਰਿਐਕਸ਼ਨ ਵੀ ਓਨਾ ਹੀ ਉਹਦੇ ਉੱਤੇ, ਨਿਊਟਨ ਦਾ ਤੀਸਰਾ ਲਾਅ ਲੱਗਦਾ। ਮੈਂ ਤਾਂ ਇਸ ਸਿਚੁਏਸ਼ਨ ਨੂੰ ਦੇਖ ਲਿਆ, ਇਸ ਕਰਕੇ ਬਹੁਤਾ ਲੰਮਾ ਸਮਾਂ ਨਹੀਂ ਚੱਲਣਾ। 24 ਦੀਆਂ ਚੋਣਾਂ ਵਿੱਚ ਭਾਰਤ ਦੇ ਲੋਕਾਂ ਨੂੰ 22 ਯਾਦ ਰਹੂਗੀ ਕਿ ਨਹੀਂ? ਸਰ ਮੈਂ ਕਹਿੰਦਾ ਜਾਂ ਤਾਂ 15 ਅਗਸਤ ਵੀ ਕਰਦੇ ਨਹੀਂ ਕਰਦੇ, ਮੈਨੂੰ ਨਹੀਂ ਲੱਗਦਾ, ਜਿਹਨੇ ਯਾਦ ਰੱਖਣਾ ਕਰੀ ਜਾਵੇ। ਪਰ ਦੂਸਰੇ ਪਾਸੇ ਇਹ ਵੀ ਵੱਡੀ ਗਿਣਤੀ 'ਚ ਲੋਕ ਹੈਗੇ ਆ ਕਿ ਜਿਹੜੇ ਕਹਿੰਦੇ ਸੀ ਬਾਬਰੀ ਮੋਸਕ ਨੂੰ ਢਾ ਕੇ ਬਣਾਇਆ ਗਿਆ ਸੀਗਾ, ਜਾਂ ਜਿਸ ਤਰੀਕੇ ਨਾਲ ਇਹ ਸਾਰਾ ਸੁਪਰੀਮ ਕੋਰਟ 'ਚ ਡਿਸੀਜ਼ਨ ਹੋਇਆ ਸੀ, ਜਾਂ ਜਿਸ ਤਰੀਕੇ ਨਾਲ ਪ੍ਰਾਣ ਪ੍ਰਸਥਾਨ ਜਿਹੜੀ ਸੀ ਹਾਫ ਕੰਪਲੀਟਡ ਮੰਦਰ ਦੇ ਵਿੱਚ ਕੀਤੀ ਗਈ ਆ, ਤੋ ਇਹਦੇ ਨਾਲ ਕੰਟਰਾਡਿਕਸ਼ਨ, ਇਹਦੇ ਨਾਲ ਖਾਸ ਕਰਕੇ ਉਹ ਜਿਹੜੀ ਉਹਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਹੋਰ ਚੀਜ਼ਾਂ ਪੈਦਾ ਹੋਈਆਂ। ਔਰ ਹਿੰਦੂ ਤਵ ਦੀ ਖਾਸ ਕਰਕੇ ਜਿਹੜੀ ਗੱਲ ਕਹਿੰਦੇ ਮੋਬਿਲਾਈਜੇਸ਼ਨ ਦੀ ਥਾਂ ਦੇ ਉੱਤੇ, ਮੈਨੂੰ ਲੱਗਦਾ ਕਿ ਇਸ ਸਰਕਾਰ ਨੂੰ, ਇਸ ਪਾਰਟੀ ਨੂੰ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਜਿਹੜੀ ਸਾਇਲੈਂਟ ਵੋਟਰ ਹੁੰਦੇ ਸੀ, ਪੜ੍ਹੇ ਲਿਖੇ ਸੀਗੇ, ਮਚਿਓਰ ਸੀਗੇ, ਜਿਨ੍ਹਾਂ ਇਹ ਸੋਚ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਕ੍ਰਾਈਸਿਸ ਸੰਵਿਧਾਨਕ, ਸਮਾਜਿਕ, ਗਰੀਬ ਬੰਦਿਆਂ ਦਾ ਕੁਛ ਨਹੀਂ ਜਾਣਾ ਹੁੰਦਾ, ਜੇ ਦੇਸ਼ ਅੰਧੇਰ ਕੋਠੜੀ ਵੱਲ ਤੱਕਿਆ ਜਾ ਰਿਹਾ ਜਾਂ ਤੱਕਿਆ ਜਾ ਰਿਹਾ, ਉਹਦਾ ਜਿਹੜਾ ਖਾਸ ਕਰਕੇ ਜਿਹੜੇ ਭੁਗਤਣਾ ਪਊਗਾ ਖਮਿਆਜਾ, ਉਹ ਉਹਨਾਂ ਲੋਕਾਂ ਨੂੰ ਭੁਗਤਣਾ ਪਊਗਾ ਜਿਹੜੇ ਕਿਸੇ ਸਮੇਂ ਜਾਂ ਹੁਣ ਲੱਗਦਾ ਸੀ ਕਿ ਬੱਲੇ ਬੱਲੇ ਮੀਡੀਆ ਥਰੂ, ਸਿਰਫ ਮੀਡੀਆ ਦੀਆਂ ਨਜ਼ਰਾਂ ਰਾਹੀਂ ਇਹ ਸਾਰਾ ਜਿਹੜਾ ਹੈਗਾ ਰਾਮ ਦਾ ਜਿਹੜਾ ਹੈਗਾ ਸਾਰਾ ਇਹ ਜੋ ਅੱਜ ਫੰਕਸ਼ਨ ਹੋਇਆ ਉਹਨੂੰ ਨਾ ਦੇਖਿਆ ਜਾਵੇ, ਮੀਡੀਆ ਤੋਂ ਪਰਲੇ ਪਾਸੇ ਜਾਣ ਦੀ ਵੀ ਲੋੜ ਹੈਗੀ ਆ। ਇਹ ਜਿਹੜੇ ਭਗਤ ਲਿਆਂਦੇ ਗਏ ਆ ਵੱਡੇ ਵੱਡੇ ਪੈਸਿਆਂ ਵਾਲੇ, ਜਾਂ ਜਿਹੜੇ ਗਾਉਣ ਵਾਲੇ ਵੀ, ਜਾਂ ਦੂਸਰੇ ਹੋਰ ਕਹਿ ਦਈਏ ਨੱਚਣ ਵਾਲੇ ਵੀ, ਜਾਂ ਐਕਟਰ ਵੀ, ਉਹ ਕਿਸ ਖਾਤੇ 'ਚ ਆਏ ਆ? ਰਾਮ ਦੀ ਪ੍ਰਸਥਾ ਉਦਨ ਬਣਦੀ ਹੈ ਜਿੱਦਣ ਸਧਾਰਨ ਵਿਅਕਤੀ ਉੱਥੇ ਜਾ ਕੇ ਉਹਦਾ ਆਸਥਾ ਦਾ ਸਾਧਨ ਬਣਦਾ। ਹੁਣ ਬਿਲਕੁਲ ਦੂਸਰੇ ਪਾਸੇ ਚੱਲ ਰਿਹਾ। ਇਸ ਕਰਕੇ ਮੇਰਾ ਕਹਿਣ ਤੋਂ ਭਾਵ ਹੈ ਕਿ ਇਹਦੇ ਨਾਲ ਜ਼ਿਆਦਾ ਕੰਟਰਾਡਿਕਸ਼ਨ ਪੈਦਾ ਕਰਕੇ ਬੀਜੇਪੀ ਨੇ ਆਪਣੇ ਲਈ ਬਹੁਤ ਆਉਣ ਵਾਲੇ ਸਮੇਂ 'ਚ ਵੱਡੀਆਂ ਸਮੱਸਿਆਵਾਂ ਪੈਦਾ ਕੀਤੀਆਂ। ਬਹੁਤ ਧੰਨਵਾਦ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਤੁਹਾਡਾ, ਗੁਰਤੇਜ ਸਿੰਘ IAS ਤੁਹਾਡਾ ਬਹੁਤ ਧੰਨਵਾਦ, ਪ੍ਰੋਫੈਸਰ ਰੌਣਕੀ ਰਾਮ ਤੁਹਾਡਾ ਬਹੁਤ ਧੰਨਵਾਦ, ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ। ਜਿਸ ਤਰੀਕੇ ਨਾਲ ਤੁਸੀਂ ਸੰਵਾਦ ਰਚਾਇਆ, ਮੈਨੂੰ ਲੱਗਦਾ ਕਿ ਦਰਸ਼ਕਾਂ ਨੂੰ ਕੱਲੀ ਕੱਲੀ ਗੱਲ ਸਮਝ ਆਈ ਹੋਊਗੀ। ਉਹਨਾਂ ਦੀ ਫੀਡਬੈਕ ਦਾ ਅਸੀਂ ਇੰਤਜ਼ਾਰ ਕਰਦੇ ਹਾਂ ਕਿ ਉਹ ਇਸ ਡਿਬੇਟ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ, ਕਿਸ ਤਰੀਕੇ ਨਾਲ ਰੇਟ ਕਰਦੇ ਨੇ। ਪਰ ਇੱਕ ਚੀਜ਼ ਇਸ ਡਿਬੇਟ ਵਿੱਚੋਂ ਨਿਕਲ ਕੇ ਆਈ ਹੈ, ਰੋਲੇ ਦੇ ਥੱਲੇ ਲੁਕੀ ਹੋਈ ਹੈ ਜਿਹੜੀ ਚੁੱਪ ਹੈ, ਜਿਹੜੀ ਸਾਇਲੈਂਸ ਹੈ, ਉਹਨੇ ਨਤੀਜਾ ਤੈਅ ਕਰਨਾ ਕਿ 24 ਦਾ ਏਜੰਡਾ ਕੀ ਹੋਊਗਾ। ਬਹੁਤ ਧੰਨਵਾਦ।